ਜੀ ਚੱਲ ਪਿਆ ਬਈ ਲਾਈਵ ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਸੁਣੀ ਹੈ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ? ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ? ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ। ਮੈਨੂੰ ਪਤਾ ਸੀਗਾ ਵੀ ਆਉਣਗੇ, ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚੇ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ, ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ, ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਤਾ ਯਾਰ। ਐ ਤਾਂ ਨਹੀਂ ਬਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਤੇ ਤੂੰ ਜੱਬ, ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੱਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਆਪਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜੂ? ਅਸੀਂ ਸਾਡੇ ਪੰਜਾਬ ਦੀ ਗੱਲ ਆ, ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ, ਅੱਜ ਭਗਵੰਤ ਮਾਨ ਸਿਆ ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਡਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ, ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂਦਾ ਨਾ ਹੱਕ ਦੇ ਵਿੱਚ ਮਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ।
ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ, ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਸੁੱਟ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ, ਜੇ ਤਾਂ ਤੂੰ ਮਾਂ ਦਾ ਪੁੱਤ ਆ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੌਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ। ਯਾਰ ਤੂੰ ਕਰ ਕੀ ਰਿਹਾ ਯਾਰ, ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅੱਜ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ, ਸਾਡਾ ਬੈਰੀ ਬਣ ਗਿਆ ਯਾਰ। ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ। ਯਾਰ ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ, ਬਾਈ ਮੈਂ ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਲ ਪਏ ਹੋ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ। ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਵੱਡਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ, ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਤੇ ਜਾ ਰਹੇ ਸੀ, ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦਿੰਦੇ ਸੀ, ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ। ਬਾਈ ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਤਾਂ ਸਾਡਾ ਦੇਸ਼ ਆਜ਼ਾਦ ਹੋਇਆ, ਉਹ ਤੋਂ ਲੈ ਕੇ ਸਾਡੀ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਣਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ, ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ। ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ, ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ ਕਿੱਡੀ ਕੁ ਵੱਡੀ ਗੱਲ ਆ ਯਾਰ, ਜੇ ਕੁਰਸੀ ਵਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ। ਤੂੰ ਯਾਰ ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ, ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ। ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ, ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ। ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤਾਂ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਆ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈ ਗਿਆ, ਤੂੰ ਛੱਡ ਨਹੀਂ ਸਕਦਾ।
ਇੱਕ ਸਵਾਲ ਹੋਰ ਪੁੱਛੋ ਬਈ, ਹਾਂਜੀ। ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦਿਆਂ ਨੂੰ ਉਠਾਇਆ ਕਰਾਂਗੇ, ਹੁਣ MP ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ ਜਿਹਾ। ਆਹ ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲਏ, ਸਾਰੇ ਉਹੀ ਸਾਰੇ ਇਕੱਠੇ ਕਰ ਲਏ, ਉਹੀ ਕਾਂਗਰਸ ਦੇ ਲਿਆ ਚੱਕ ਬੰਦੇ ਜਿਹਦਾ ਟਿਕਟਾਂ ਕਿੱਧਰ ਗਏ, ਉਹ ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ। ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਅਸੀਂ ਆਹ ਦੇਵਾਂਗੇ ਉਹ ਦੇਵਾਂਗੇ, ਅੱਜ ਕਿੱਧਰ ਗਏ ਬਈ ਉਹ MLA MP ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖ ਰਿਹਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਹੀ ਤੁਰੇ ਫਿਰਦੇ ਨੇ, ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੇ ਜਾਊਗਾ। ਕਹੀ ਜਾਣ ਜੋ ਮਰਜੀ ਇਹਨਾਂ ਨੂੰ, ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀ ਦੇ ਵਿੱਚ ਖੜੇ ਪਏ ਨੇ ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ। ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਿਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ, ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਅੱਜ ਫੇਰ ਜੇ ਸੋਡੇ ਤੇ NSA ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ। ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ। ਇਹ ਕਰਕੇ ਦਿਖਾਵੇ, ਬਣਾ ਕੀ ਪਤਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ। ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੂ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ। ਆ ਜੀ ਤੂੰ ਹੁਣ, ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਜੀ। ਚੱਲ ਪਿਆ ਬਈ ਲਾਇਓ, ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਇਓ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ, ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ, ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ, ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ, ਮੈਨੂੰ ਪਤਾ ਸੀਗਾ ਵੀ ਆਉਣਗੇ ਗ੍ਰਿਫਤਾਰ ਕਰਨ ਲਈ, ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚੇ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ,
ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ। ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਚੀਜ਼ ਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ। ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਤੇ ਤੂੰ ਜੱਪ। ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਆਪਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ। ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਤੁਹਾਨੂੰ ਅਸੀਂ ਸਾਡੇ ਪੰਜਾਬ ਦੀ ਗੱਲ ਆ। ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ। ਅੱਜ ਭਗਵੰਤ ਮਾਨ ਸਿਆ ਦੱਸ, ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਡਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ। ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਵੜਨ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ। ਅੰਦਰ ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ। ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲ ਦਿੰਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ। ਉਹਦਾ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ। ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਵਿੱਚ ਸੁੱਟ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ। ਜੇ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਦੇ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੌਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ ਯਾਰ। ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਸੁੱਟਿਆ ਜਾਂਦਾ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅੱਜ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ। ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ ਯਾਰ। ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ, ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ, ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਰ ਪਿਓ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ। ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ। ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਬੜਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ। ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਧਰਤੀ ਤੇ ਜਾ ਰਹੇ ਸੀ। ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੀਆਂ ਸੀ। ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ। ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ,
ਉਹ ਤੋਂ ਲੈ ਕੇ ਸਾਡੀ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ। ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜੋ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ ਕਿੱਡੀ ਕੁ ਵੱਡੀ ਗੱਲ ਆ ਯਾਰ, ਜੇ ਕੁਰਸੀ ਵਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਤੂੰ ਯਾਰ ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ, ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ। ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ, ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤਾਂ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਛੱਡਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਹੈ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਉਹ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ। ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲੈ, ਸਾਰੇ ਉਹੀ ਸਾਰੇ ਇਕੱਠੇ ਕਰ ਲੈ, ਉਹੀ ਕਾਂਗਰਸ ਦੇ ਲਿਆ ਲੈ ਚੱਕ ਬੰਦੇ, ਇਹਦਾ ਟਿਕਟਾਂ ਕਿੱਧਰ ਗਏ ਹੋ, ਕਿੱਧਰ ਗਏ ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ। ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਾਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਾਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਨਾਲ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖਦਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਹੀ ਤੁਰੇ ਫਿਰਦੇ ਨੇ। ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੀ ਜਾਂ ਹੋਰ ਕਹੀ ਜਾਣ ਜੋ ਮਰਜੀ ਇਹਨਾਂ ਨੂੰ। ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ, ਝਾੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡਾਂ ਦੇ ਵਿੱਚ ਖੜੇ ਨੇ। ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਾਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡਦਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ, ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫਿਰ ਆ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕੰਨੀ ਵੀ ਚੱਕ। ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ। ਇਹ ਕਰਕੇ ਦਿਖਾਵੇ, ਇਹ ਬਣਾ ਕੀ ਫਿਰਦਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ। ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੀ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ। ਆ ਜੀ ਤੂੰ ਹੁਣ, ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲੈ
ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਆ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ? ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ? ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ। ਮੈਨੂੰ ਪਤਾ ਸੀਗਾ ਵੀ ਆਉਣਗੇ, ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ, ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ, ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਤੇ ਤੂੰ ਜੱਬ, ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਆਪਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਤੁਹਾਨੂੰ? ਅਸੀਂ ਸਾਡੇ ਪੰਜਾਬ ਦੀ ਗੱਲ ਆ, ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਾਂ ਜੇ ਭਗਵੰਤ ਮਾਨ ਸਿਆ ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਢਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ, ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਨਾਲ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ, ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਹੀ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ।
ਉਹਦਾ ਤੁਸੀਂ ਕਿਹੜੇ ਸੀ ਪੰਜਾਬ ਦੇ ਪੁੱਤੋਂ? ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ। ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਵਿੱਚ ਸੁੱਟ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ, ਜੇ ਤਾਂ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੋਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ। ਯਾਰ ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਜਾਂਦਾ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅੱਜ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ। ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ ਯਾਰ। ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਇਹ ਮਾਰ ਦੇ ਤੁਰ ਪਏ ਹੋ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ। ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ। ਸਾਰੇ ਪਾਸੋਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਬੜਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ। ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਧਰਤੀ ਤੇ ਜਾ ਰਹੇ ਸੀ। ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੇ ਸੀ। ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਉਹ ਤੋਂ ਲੈ ਕੇ ਸਾਡੀ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਣਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ। ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ MP ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਕਿੱਡੀ ਕੁ ਵੱਡੀ ਗੱਲ ਆ ਯਾਰ ਜੇ ਕੁਰਸੀ ਵਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ। ਤੂੰ ਯਾਰ ਮੈਂ ਕਹਿੰਦਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ। ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ, ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ। ਤੂੰ ਆਪ ਹੀ ਕਹਿਣਾ, ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਜਿਹੜੀ ਰੇਤੇ ਵਾਲੀ ਧਰਤੀ ਹੈ, ਉਹਤੇ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਛੱਡਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਹੈ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪਏਗਾ, ਤੂੰ ਛੱਡ ਨਹੀਂ ਸਕਦਾ।
ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ ਜਿਹਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲਏ, ਸਾਰੇ ਉਹੀ ਸਾਰੇ ਇਕੱਠੇ ਕਰ ਲਏ, ਉਹੀ ਕਾਂਗਰਸ ਦੇ ਲਿਆ ਚੱਕ ਬੰਦੇ ਜਿਹਦਾ ਟਿਕਟਾਂ ਕਿੱਧਰ ਗਏ, ਉਹ ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ, ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖਦਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਤੁਰੇ ਫਿਰਦੇ ਨੇ, ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੇ ਜਾਊਗਾ। ਕਹੀ ਜਾਣ ਜੋ ਮਰਜੀ, ਇਹਨਾਂ ਨੂੰ ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ, ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਾਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਜੱਜ ਫੇਰ ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਤਾਂ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ, ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ, ਇਹ ਕਰਕੇ ਦਿਖਾਵੇ। ਇਹ ਬਣਾ ਕੀ ਪਤਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ, ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੀ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ, ਆ ਜੀ ਤੂੰ ਹੁਣ। ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਕਿਤੇ ਪੁਲਿਸ, ਕਿਤੇ ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲਾਇਓ, ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਇਓ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਆ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਜੋ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ, ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ, ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ, ਮੈਨੂੰ ਪਤਾ ਸੀਗਾ ਵੀ ਆਉਣਗੇ ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ,
ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ। ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ। ਸਾਡਾ ਤੂੰ ਜਿਉਣਾ ਦੁੱਬਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਦੇ। ਤੂੰ ਜੱਬ ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੱਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਉਹਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ। ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜੂ? ਅਸੀਂ ਸਾਡੇ ਪੰਜਾਬ ਦੀ ਗੱਲ ਆ। ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਾਂ ਜੇ ਭਗਵੰਤ ਮਾਨ ਸਿਆ ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਢਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ। ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ। ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ ਅੰਦਰ, ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ। ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ। ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਛੱਡ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ। ਜੇ ਤਾਂ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੋਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ ਯਾਰ। ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਜਾਂਦਾ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ। ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ ਯਾਰ। ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ, ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਲ ਪਏ ਹੋ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ। ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਬੜਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ। ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਧਰਤੀ ਤੇ ਜਾ ਰਹੇ ਸੀ। ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੇ ਸੀ। ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਤੋਂ ਸਾਡਾ ਦੇਸ਼ ਆਜ਼ਾਦ ਹੋਇਆ,
ਉਹ ਤੋਂ ਲੈ ਕੇ ਸਾਡੇ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ। ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੇ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਕਿੱਡੀ ਕੁ ਵੱਡੀ ਗੱਲ ਆ ਯਾਰ, ਜੇ ਕੁਰਸੀ ਬਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਤੂੰ ਯਾਰ ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ, ਜਿੱਤ ਕਰ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ। ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ। ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਪੱਥਰੀ ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤੇ ਜਿੰਨਾ ਮਰਜੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਹੈ, ਜਿੱਡਾ ਮਰਜੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਉਹ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ। ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ ਜਿਹਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲੈ, ਸਾਰੇ ਇਕੱਠੇ ਕਰ ਲੈ, ਉਹੀ ਕਾਂਗਰਸ ਦੇ ਲਿਆ ਚੱਕ ਬੰਦੇ, ਇਹਦਾ ਟਿਕਟਾਂ ਕਿੱਧਰ ਗਏ, ਉਹ ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ। ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਾਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਾਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖਦਾ ਫੇਸਬੁੱਕਾਂ ਦਾ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਤੁਰੇ ਫਿਰਦੇ ਨੇ, ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੀ ਜਾਊਗਾ। ਕਹੀ ਜਾਣ ਜੋ ਮਰਜੀ ਇਹਨਾਂ ਨੂੰ, ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ, ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ। ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਾਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਫੇਰ ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਤਾਂ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ, ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ। ਇਹ ਕਰਕੇ ਦਿਖਾਵੇ, ਬਣਾ ਕੀ ਪਤਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ। ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੂ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ। ਆ ਜੀ ਤੂੰ ਹੁਣ, ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲੈ ਜਾਓ।
ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ? ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ? ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ। ਮੈਨੂੰ ਪਤਾ ਸੀਗਾ ਵੀ ਆਉਣਗੇ, ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨਾ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ, ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ, ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਤੇ ਤੂੰ ਜੱਬ, ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੱਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਆਪਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜੂ? ਅਸੀਂ ਸਾਡੇ ਪੰਜਾਬ ਦੀ ਗੱਲ ਆ, ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ, ਅੱਜ ਭਗਵੰਤ ਮਾਨ ਸਿਆ ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਡਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ, ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂਦਾ ਨਾ ਹੱਕ ਦੇ ਵਿੱਚ ਮਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ।
ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ, ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਛੱਡ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ, ਜੇ ਤਾਂ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੌਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ। ਯਾਰ ਤੂੰ ਕਰ ਕੀ ਰਿਹਾ ਯਾਰ, ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ, ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ। ਯਾਰ ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਲ ਪਏ ਹੋ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ, ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਵੱਡਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ, ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਤੇ ਜਾ ਰਹੇ ਸੀ, ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੇ ਸੀ, ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਤੋਂ ਸਾਡਾ ਦੇਸ਼ ਆਜ਼ਾਦ ਹੋਇਆ, ਉਹ ਤੋਂ ਲੈ ਕੇ ਸਾਡੀ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਣਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ, ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ, ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ, ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੇ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਕਿੱਡੀ ਕੁ ਵੱਡੀ ਗੱਲ ਆ ਯਾਰ, ਜੇ ਕੁਰਸੀ ਵਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਤੂੰ ਯਾਰ ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ, ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ। ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ, ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤਾਂ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਆ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈ ਗਿਆ, ਤੂੰ ਛੱਡ ਨਹੀਂ ਸਕਦਾ।
ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦਿਆਂ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ ਜਿਹਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲੈ, ਸਾਰੇ ਉਹੀ ਸਾਰੇ ਇਕੱਠੇ ਕਰ ਲੈ, ਉਹੀ ਕਾਂਗਰਸ ਦੇ ਲਿਆ ਲੈ ਚੱਕ ਬੰਦੇ, ਇਹਦਾ ਟਿਕਟਾਂ ਕਿੱਧਰ ਗਏ ਹੋ, ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ, ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਅਸੀਂ ਆਹ ਦੇਵਾਂਗੇ ਉਹ ਦੇਵਾਂਗੇ, ਅੱਜ ਕਿੱਧਰ ਗਏ ਬਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ, ਆ ਕਈਆਂ ਦੇ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖ ਰਿਹਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਹੀ ਤੁਰੇ ਫਿਰਦੇ ਨੇ, ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੇ ਜਾਊਗਾ। ਕਹੀ ਜਾਣ ਜੋ ਮਰਜੀ, ਇਹਨਾਂ ਨੂੰ ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ, ਜਿਹੜੇ ਹਜੇ ਵੀ ਉਹ ਪਾਰਟੀ ਦੇ ਵਿੱਚ ਖੜੇ ਪਏ ਨੇ ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮੈਨੂੰ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ, ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਿਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ, ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਅੱਜ ਫੇਰ ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ, ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ, ਇਹ ਕਰਕੇ ਦਿਖਾਵੇ। ਬਣਾ ਕੀ ਪਤਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ, ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੂ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ, ਆ ਜੀ ਤੂੰ ਹੁਣ। ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲਾਈਵ, ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਅੱਜ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ, ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ, ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ, ਮੈਨੂੰ ਪਤਾ ਸੀਗਾ ਵੀ ਆਉਣਗੇ ਗ੍ਰਿਫਤਾਰ ਕਰਨ ਲਈ, ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ,
ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ। ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਚੀਜ਼ ਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਦੇ ਤੂੰ ਜੱਬ। ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੱਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਉਹਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ। ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜੂ? ਅਸੀਂ ਸਾਡੇ ਪੰਜਾਬ ਦੀ ਗੱਲ ਆ। ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ। ਅੱਜ ਭਗਵੰਤ ਮਾਨ ਸਿਆ ਦੱਸ, ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਡਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ। ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ। ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ ਅੰਦਰ, ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ। ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ। ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਵਿੱਚ ਸੁੱਟ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ। ਜੇ ਤਾਂ ਤੂੰ ਮਾਂ ਦਾ ਪੁੱਤ ਆ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੌਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ ਯਾਰ। ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਯਾਰ ਬਈ। ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅੱਜ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ, ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ ਯਾਰ। ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ, ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ। ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ, ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਲ ਪਿਓ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ। ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਬੜਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ? ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਤੇ ਜਾ ਰਹੇ ਸੀ। ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦਿੰਦੇ ਸੀ। ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਤੋਂ ਸਾਡਾ ਦੇਸ਼ ਆਜ਼ਾਦ ਹੋਇਆ,
ਉਹ ਤੋਂ ਲੈ ਕੇ ਸਾਡੇ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਣਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਏਗਾ ਵੀ ਭਾਨਾ ਬੋਲੀ ਜਾਂਦਾ, ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਕਿੱਡੀ ਕੁ ਵੱਡੀ ਗੱਲ ਆ ਯਾਰ, ਜੇ ਕੁਰਸੀ ਵਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਤੂੰ ਯਾਰ ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ, ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ। ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ, ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤੇ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਹੈ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ। ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲੈ, ਸਾਰੇ ਇਕੱਠੇ ਕਰ ਲੈ, ਉਹੀ ਕਾਂਗਰਸ ਦੇ ਲਿਆ ਲੈ ਚੱਕ ਬੰਦੇ, ਇਹਦਾ ਟਿਕਟਾਂ ਕਿੱਧਰ ਗਏ ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ। ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਈ। ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖਦਾ ਫੇਸਬੁੱਕਾਂ ਦਾ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਹੀ ਤੁਰੇ ਫਿਰਦੇ ਨੇ। ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੀ ਜਾਂ ਕਹੀ ਜਾਣ ਜੋ ਮਰਜੀ ਇਹਨਾਂ ਨੂੰ। ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ, ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ, ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ। ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਾਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡਦਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ, ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਤਾਂ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ। ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ। ਇਹ ਕਰਕੇ ਦਿਖਾਵੇ, ਇਹ ਬਣਾ ਕੀ ਫਰਦਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ। ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੀ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ। ਆ ਜੀ ਤੂੰ ਹੁਣ, ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲੈ ਜਾਓ।
ਹਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ? ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ? ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ। ਮੈਨੂੰ ਪਤਾ ਸੀਗਾ ਵੀ ਆਉਣਗੇ, ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ, ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ, ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਤੇ ਤੂੰ ਜੱਪ, ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਉਹਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਤੁਹਾਨੂੰ? ਅਸੀਂ ਸਾਡੇ ਪੰਜਾਬ ਦੀ ਗੱਲ ਆ, ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਾਂ ਜੇ ਭਗਵੰਤ ਮਾਨ ਸਿਆ ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਡਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ, ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ, ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲ ਦਿੰਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ।
ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ, ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਵਿੱਚ ਸੁੱਟ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ, ਜੇ ਤਾਂ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੌਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ। ਯਾਰ ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ, ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਜਾਂਦਾ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅੱਜ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ, ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ। ਯਾਰ ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ, ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਲ ਪਿਓ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ, ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਵੱਡਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ, ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਧਰਤੀ ਤੇ ਜਾ ਰਹੇ ਸੀ, ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੀਆਂ ਸੀ, ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਤੋਂ ਸਾਡਾ ਦੇਸ਼ ਆਜ਼ਾਦ ਹੋਇਆ, ਉਹ ਤੋਂ ਲੈ ਕੇ ਸਾਡੀ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਣਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ, ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ, ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ MP ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ, ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਕਿੱਡੀ ਕੁ ਵੱਡੀ ਗੱਲ ਆ ਯਾਰ ਜੇ ਕੁਰਸੀ ਵਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਤੂੰ ਯਾਰ ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ, ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ। ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ, ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤਾਂ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਹੈ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ।
ਇੱਕ ਸਵਾਲ ਹੋਰ ਪੁੱਛੋ ਬਈ, ਹਾਂਜੀ। ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ ਜਿਹਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲਏ, ਸਾਰੇ ਉਹੀ ਸਾਰੇ ਇਕੱਠੇ ਕਰ ਲਏ, ਉਹੀ ਕਾਂਗਰਸ ਦੇ ਲਿਆ ਲੈ ਚੱਕ ਬੰਦੇ ਜਿਹਦਾ ਟਿਕਟਾਂ ਕਿੱਧਰ ਗਏ, ਉਹ ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨਾ ਕੋਈ ਪਤਾ ਨਹੀਂ, ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ, ਆ ਕਈਆਂ ਦੇ ਨਾਲ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖ ਰਿਹਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਹੀ ਤੁਰੇ ਫਿਰਦੇ ਨੇ, ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੀ ਜਾਂ ਹੋਰ ਕਹੀ ਜਾਣ ਜੋ ਮਰਜੀ ਇਹਨਾਂ ਨੂੰ। ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ, ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ, ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਾਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡਦਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ, ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਜੱਜ ਫੇਰ ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਆ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ, ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ, ਇਹ ਕਰਕੇ ਦਿਖਾਵੇ। ਇਹ ਬਣਾ ਕੀ ਫਰਦਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ, ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੂ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ, ਆ ਜੀ ਤੂੰ ਹੁਣ। ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਕਿਤੇ ਪੁਲਿਸ, ਕਿਤੇ ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲਾਇਓ, ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਇਓ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਆ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ, ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ, ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ, ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ, ਮੈਨੂੰ ਪਤਾ ਸੀਗਾ ਵੀ ਆਉਣਗੇ ਗ੍ਰਿਫਤਾਰ ਕਰਨ ਲਈ, ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ,
ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ। ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ। ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ। ਨਿਬੇੜ ਤੇ ਤੂੰ ਜੱਬ, ਤੂੰ ਹੋਰ ਆਪਦੇ ਬੱਚੇ ਜੰਮ ਲੈ। ਤੂੰ ਆਪਦੇ ਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਆਪਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ। ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ। ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਤੁਹਾਨੂੰ? ਅਸੀਂ ਸਾਡੇ ਪੰਜਾਬ ਦੀ ਗੱਲ ਆ। ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਾਂ ਜੇ ਭਗਵੰਤ ਮਾਨ ਸਿਆ ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਢਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ। ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ। ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਚ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ। ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ। ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਹੀ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ। ਉਹਦਾ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤਾਂ? ਜਵਾਬ ਦਿਓ ਮੈਨੂੰ। ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਵਿੱਚ ਸੁੱਟ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ। ਜੇ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੋਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ ਯਾਰ। ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਜਾਂਦਾ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅੱਜ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ। ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ ਯਾਰ। ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ, ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ, ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਇਹ ਮਾਰ ਦੇ ਤੁਰ ਪਏ ਹੋ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ। ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸੋਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਬੜਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ। ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਧਰਤੀ ਤੇ ਜਾ ਰਹੇ ਸੀ। ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੇ ਸੀ। ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ,
ਉਹ ਤੋਂ ਲੈ ਕੇ ਸਾਡੇ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ। ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜੋ ਤੈਨੂੰ MP ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੇ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ ਕਿੱਡੀ ਕੁ ਵੱਡੀ ਗੱਲ ਆ ਯਾਰ, ਜੇ ਕੁਰਸੀ ਬਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਤੂੰ ਯਾਰ ਮੈਂ ਕਹਿੰਦਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ, ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ। ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ, ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਪੱਥਰੀ ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤੇ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਹੈ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ। ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ MP ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲੈ, ਸਾਰੇ ਉਹੀ ਸਾਰੇ ਇਕੱਠੇ ਕਰ ਲੈ, ਉਹੀ ਕਾਂਗਰਸ ਦੇ ਲਿਆ ਲੈ ਚੱਕ ਬੰਦੇ ਜਿਹਦਾ ਟਿਕਟਾਂ ਕਿੱਧਰ ਗਏ, ਉਹ ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ। ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਾਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਾਈ ਉਹ MLA MP ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖਦਾ ਫੇਸਬੁੱਕਾਂ ਦਾ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਤੁਰੇ ਫਿਰਦੇ ਨੇ, ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੇ ਜਾਊਗਾ। ਕਹੀ ਜਾਣ ਜੋ ਮਰਜੀ, ਇਹਨਾਂ ਨੂੰ ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ ਝਾੜੂ ਵਾਲੇ ਨੇ ਜਿਹੜੇ ਫੇਕ ਆਈਡੀ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ, ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ। ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਾਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਜੱਜ ਫੇਰ ਜੇ ਸੋਡੇ ਤੇ NSA ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ, ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ, ਇਹ ਕਰਕੇ ਦਿਖਾਵੇ। ਇਹ ਬਣਾ ਕੀ ਪਤਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਇੱਕ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ, ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੀ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ, ਆ ਜੀ ਤੂੰ ਹੁਣ। ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲੈ ਜਾਓ।
ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਆ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਜੋ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ? ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ? ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ। ਮੈਨੂੰ ਪਤਾ ਸੀਗਾ ਵੀ ਆਉਣਗੇ, ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ, ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ, ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਦੇ। ਤੂੰ ਜੱਬ ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਉਹਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਤੁਹਾਨੂੰ? ਅਸੀਂ ਸਾਡੇ ਪੰਜਾਬ ਦੀ ਗੱਲ ਆ, ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਾਂ, ਜੇ ਭਗਵੰਤ ਮਾਨ ਸਿਆ ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਢਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ, ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ, ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ।
ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ, ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਛੱਡ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ, ਜੇ ਤਾਂ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੋਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ। ਯਾਰ ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ, ਤੂੰ ਸਾਡਾ ਏਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਜਾਂਦਾ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਏਡਾ ਵੱਡਾ ਦੁਸ਼ਮਣ, ਸਾਡਾ ਬੈਰੀ ਬਣ ਗਿਆ ਯਾਰ, ਏਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ। ਯਾਰ ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ, ਬਾਈ ਮੈਂ ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਲ ਪਏ ਹੋ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ, ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਬੜਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ, ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਧਰਤੀ ਤੇ ਜਾ ਰਹੇ ਸੀ, ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੇ ਸੀ, ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਬਾਈ ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਤਾਂ ਸਾਡਾ ਦੇਸ਼ ਆਜ਼ਾਦ ਹੋਇਆ, ਉਹ ਤੋਂ ਲੈ ਕੇ ਸਾਡੀ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ, ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ, ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ, ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਕਿੱਡੀ ਕੁ ਵੱਡੀ ਗੱਲ ਆ ਯਾਰ, ਜੇ ਕੁਰਸੀ ਬਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ। ਇਹ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ, ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ, ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਪੱਥਰੀ ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤੇ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਲਾਲਚਾ ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ।
ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲੈ, ਸਾਰੇ ਉਹੀ ਸਾਰੇ ਇਕੱਠੇ ਕਰ ਲੈ, ਉਹੀ ਕਾਂਗਰਸ ਦੇ ਲਿਆ ਲੈ ਚੱਕ ਬੰਦੇ ਇਹਦਾ ਟਿਕਟਾਂ ਕਿੱਧਰ ਗਏ, ਉਹ ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ, ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ ਉਹ ਦੇਵਾਂਗੇ, ਅੱਜ ਕਿੱਧਰ ਗਏ ਬਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ ਕੀ ਕਹਿੰਦੇ ਸੀਗੇ ਕਿ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖ ਰਿਹਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਹੀ ਤੁਰੇ ਫਿਰਦੇ ਨੇ, ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੀ ਜਾਂ ਕਹੀ ਜਾਣ ਜੋ ਮਰਜੀ ਇਹਨਾਂ ਨੂੰ। ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆਪ ਪਖੰਡ ਜੇ ਕਰ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ, ਜਿਹੜੇ ਹਜੇ ਵੀ ਉਹ ਵਿੱਚ ਖੜੇ ਪਏ ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਧਮਕੇ ਦੇ ਵਿੱਚ ਲੋਕ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਕੱਟ ਹੋਗਾ ਜੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਅੱਜ ਬਥੇਰੇ ਫੋਨ ਆਏ, ਅੱਜ ਸਾਡੇ ਦੇ ਫਾਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ 10 ਭਾਨੇ ਕਿੱਥੇ ਅਸੀਂ, ਸੁਣ ਲਓ ਧਿਆਨ ਨਾਲ ਨਾ ਲੈ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਭਗਵੰਤ ਮਾਨ ਸਿਆ ਪਹਿਲਾਂ ਵੀ ਕਰ ਲਈ, ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ, ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ, ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ, ਇਹ ਕਰਕੇ ਦਿਖਾਵੇ। ਇਹ ਬਣਾ ਕੀ ਫਰਦਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ, ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੂ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ, ਆ ਜੀ ਤੂੰ ਹੁਣ। ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲਾਈਵ, ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, 2-4 ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਸੁਣੀ ਹੈ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ, ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ, ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ, ਮੈਨੂੰ ਪਤਾ ਸੀਗਾ ਵੀ ਆਉਣਗੇ ਗ੍ਰਿਫਤਾਰ ਕਰਨ ਲਈ, ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨਾ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚੇ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ,
ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ। ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਤੇ ਤੂੰ ਜੱਪ। ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਆਪਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ। ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜੂ ਆ? ਅਸੀਂ ਸਾਡੇ ਪੰਜਾਬ ਦੀ ਗੱਲ ਆ। ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ। ਅੱਜ ਭਗਵੰਤ ਮਾਨ ਸਿਆ ਦੱਸ, ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਡਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ। ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਵੜਨ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ। ਅੰਦਰ ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਹੀ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ। ਉਹਦਾ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ। ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਵਿੱਚ ਸੁੱਟ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ। ਜੇ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੋਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ ਯਾਰ। ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਜਾਂਦਾ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ, ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ ਯਾਰ। ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ, ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ, ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਰ ਪਿਓ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ। ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਬੜਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ? ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਧਰਤੀ ਤੇ ਜਾ ਰਹੇ ਸੀ। ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੀਆਂ ਸੀ। ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ,
ਉਹ ਤੋਂ ਲੈ ਕੇ ਸਾਡੇ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ। ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ MP ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ ਕਿੱਡੀ ਕੁ ਵੱਡੀ ਗੱਲ ਆ ਯਾਰ, ਜੇ ਕੁਰਸੀ ਵਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ ਤੂੰ ਯਾਰ, ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ, ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ। ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ, ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤੇ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਆ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ। ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ MP ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲੈ, ਸਾਰੇ ਉਹੀ ਸਾਰੇ ਇਕੱਠੇ ਕਰ ਲੈ, ਉਹੀ ਕਾਂਗਰਸ ਦੇ ਲਿਆ ਲੈ ਚੱਕ ਬੰਦੇ ਜਿਹਦਾ ਟਿਕਟਾਂ ਕਿੱਧਰ ਗਏ, ਉਹ ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ। ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਾਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਾਈ ਉਹ MLA MP ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਨਾਲ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖ ਰਿਹਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਹੀ ਤੁਰੇ ਫਿਰਦੇ ਨੇ। ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੀ ਜਾਂ ਹੋਰ ਕਹੀ ਜਾਣ ਜੋ ਮਰਜੀ। ਇਹਨਾਂ ਨੂੰ ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ, ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆਹ ਪਖੰਡ ਜੇ ਕਰਦੇ ਨੇ ਨਾ ਇੱਥੇ। ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ, ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ। ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਾਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਜੱਜ ਫੇਰ ਜੇ ਸੋਡੇ ਤੇ NSA ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ। ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ। ਇਹ ਕਰਕੇ ਦਿਖਾਵੇ, ਇਹ ਬਣਾ ਕੀ ਪਤਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਇੱਕ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ। ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੀ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ। ਆ ਜੀ ਤੂੰ ਹੁਣ, ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ? ਹੁਣ ਉਹ ਤਾਂ ਹਾਲ ਤੋਂ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਪਿਆ ਜੀ, ਚੱਲ ਪਿਆ ਬਈ ਲੈ ਜਾਓ।
ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਆ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਜੋ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ? ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ? ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ। ਮੈਨੂੰ ਪਤਾ ਸੀਗਾ ਵੀ ਆਉਣਗੇ, ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ, ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ, ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਦੇ। ਤੂੰ ਜੱਬ ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੱਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਉਹਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜੂ? ਅਸੀਂ ਸਾਡੇ ਪੰਜਾਬ ਦੀ ਗੱਲ ਆ। ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ, ਅੱਜ ਭਗਵੰਤ ਮਾਨ ਸਿਆ ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਢਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ, ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ।
ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ, ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ ਦੇ ਵਿੱਚ ਛੱਡ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ, ਜੇ ਤਾਂ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੌਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ। ਯਾਰ ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ, ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਜਾਂਦਾ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ, ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ। ਯਾਰ ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ, ਬਾਈ ਮੈਂ ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਲ ਪਏ ਹੋ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ, ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਵੱਡਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ, ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਧਰਤੀ ਤੇ ਜਾ ਰਹੇ ਸੀ, ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੇ ਸੀ, ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਤੋਂ ਸਾਡਾ ਦੇਸ਼ ਆਜ਼ਾਦ ਹੋਇਆ, ਉਹ ਤੋਂ ਲੈ ਕੇ ਸਾਡੀ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਣਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ, ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ, ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ, ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜੇਲ੍ਹਾਂ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਕਿੱਡੀ ਕੁ ਵੱਡੀ ਗੱਲ ਆ ਯਾਰ ਜੇ ਕੁਰਸੀ ਵਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਤੂੰ ਯਾਰ ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ, ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ। ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ, ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤਾਂ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਹੈ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ।
ਇੱਕ ਸਵਾਲ ਹੋਰ ਪੁੱਛੋ ਬਈ, ਹਾਂਜੀ। ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦਿਆਂ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ ਜਿਹਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲਏ, ਸਾਰੇ ਉਹੀ ਸਾਰੇ ਇਕੱਠੇ ਕਰ ਲਏ, ਉਹੀ ਕਾਂਗਰਸ ਦੇ ਲਿਆ ਲੈ ਚੱਕ ਬੰਦੇ ਇਹਦਾ ਟਿਕਟਾਂ ਕਿੱਧਰ ਗਏ, ਉਹ ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨਾ ਕੋਈ ਪਤਾ ਨਹੀਂ, ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ, ਆ ਕਈਆਂ ਦੇ ਨਾਲ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖਦਾ ਫੇਸਬੁੱਕਾਂ ਦੇ ਆ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਹੀ ਤੁਰੇ ਫਿਰਦੇ ਨੇ, ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੀ ਜਾਂ ਹੋਰ। ਕਹੀ ਜਾਣ ਜੋ ਮਰਜੀ, ਇਹਨਾਂ ਨੂੰ ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ, ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ, ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿਨੀ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ, ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਾਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ, ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਅੱਜ ਫੇਰ ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ, ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ, ਇਹ ਕਰਕੇ ਦਿਖਾਵੇ। ਇਹ ਬਣਾ ਕੀ ਫਰਦਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ, ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੂ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ, ਆ ਜੀ ਤੂੰ ਹੁਣ। ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ, ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਕਿਤੇ ਪੁਲਿਸ, ਕਿਤੇ ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲਾਈਵ, ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਆ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ, ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ, ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ, ਮੈਨੂੰ ਪਤਾ ਸੀਗਾ ਵੀ ਆਉਣਗੇ ਗ੍ਰਿਫਤਾਰ ਕਰਨ ਲਈ, ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚੇ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ,
ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ। ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ। ਸਾਡਾ ਤੂੰ ਜਿਉਣਾ ਦੁੱਬਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ। ਨਿਬੇੜ ਤੇ ਤੂੰ ਜੱਬ, ਤੂੰ ਹੋਰ ਆਪਦੇ ਬੱਚੇ ਜੰਮ ਲੈ। ਤੂੰ ਆਪਦੇ ਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਆਪਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ। ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ। ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਤੁਹਾਨੂੰ? ਅਸੀਂ ਸਾਡੇ ਪੰਜਾਬ ਦੀ ਗੱਲ ਆ। ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ। ਅੱਜ ਭਗਵੰਤ ਮਾਨ ਸਿਆ ਦੱਸ, ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਢਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ। ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ। ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ। ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ। ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਹੀ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ। ਉਹਦਾ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤਾਂ? ਜਵਾਬ ਦਿਓ ਮੈਨੂੰ। ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਵਿੱਚ ਸੁੱਟ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ। ਜੇ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੋਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ ਯਾਰ। ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਜਾਂਦਾ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ। ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ ਯਾਰ। ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ, ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ, ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਇਹ ਮਾਰ ਦੇ ਤੁਰ ਪਏ ਹੋ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ। ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸੋਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਵੱਡਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ? ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਧਰਤੀ ਤੇ ਜਾ ਰਹੇ ਸੀ। ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੇ ਸੀ। ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ,
ਉਹ ਤੋਂ ਲੈ ਕੇ ਸਾਡੇ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਣਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ। ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜੋ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ ਕਿੱਡੀ ਕੁ ਵੱਡੀ ਗੱਲ ਆ ਯਾਰ ਜੇ ਕੁਰਸੀ ਬਗ ਜੂ ਤੇਰੀ। ਯਾਰ ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ ਤੂੰ। ਯਾਰ ਮੈਂ ਕਹਿੰਦਾ ਤੂੰ ਕੁਰਸੀ ਛੱਡ ਦੇ ਯਾਰ, ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ। ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ, ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ, ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਜਿਹੜੀ ਰੇਤੇ ਵਾਲੀ ਧਰਤੀ ਹੈ, ਉਹਤੇ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਹੈ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ। ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲੈ, ਸਾਰੇ ਉਹੀ ਸਾਰੇ ਇਕੱਠੇ ਕਰ ਲੈ, ਉਹੀ ਕਾਂਗਰਸ ਦੇ ਲਿਆ ਲੈ ਚੱਕ ਬੰਦੇ ਇਹਦਾ ਟਿਕਟਾਂ ਕਿੱਧਰ ਗਏ, ਉਹ ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ। ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਾਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਾਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖਦਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਤੁਰੇ ਫਿਰਦੇ ਨੇ, ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੇ ਜਾਊਗਾ। ਕਹੀ ਜਾਣ ਜੋ ਮਰਜੀ, ਇਹਨਾਂ ਨੂੰ ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ। ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਾਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡਦਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਅੱਜ ਫੇਰ ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਤਾਂ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ, ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ। ਇਹ ਕਰਕੇ ਦਿਖਾਵੇ, ਇਹ ਬਣਾ ਕੀ ਫਿਰਦਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਇੱਕ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ। ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ, ਇਦੋਂ ਬਾਅਦ ਜਿਵੇਂ ਚਰਨਜੀਤ ਚੰਨੀ ਨੂੰ ਘੇਰਾ ਸੀ ਨਾ ਉਵੇਂ ਤੈਨੂੰ ਘੇਰੂੰਗਾ, ਆ ਜੀ ਤੂੰ ਹੁਣ। ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਕਿਤੇ ਪੁਲਿਸ, ਕਿਤੇ ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲੈ ਜਾਓ।
ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਆ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਜੋ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ? ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ? ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇਗੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ। ਮੈਨੂੰ ਪਤਾ ਸੀਗਾ ਵੀ ਆਉਣਗੇ, ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ, ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ, ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਤੇ ਤੂੰ ਜੱਬ, ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਆਪਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਤੁਹਾਨੂੰ? ਅਸੀਂ ਸਾਡੇ ਪੰਜਾਬ ਦੀ ਗੱਲ ਆ, ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਾਂ, ਜੇ ਭਗਵੰਤ ਮਾਨ ਸਿਆ ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਡਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ, ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ, ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਹੀ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ।
ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ, ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ ਦੇ ਵਿੱਚ ਛੱਡ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ, ਜੇ ਤਾਂ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੋਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ। ਯਾਰ ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਏਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਜਾਂਦਾ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਏਡਾ ਵੱਡਾ ਦੁਸ਼ਮਣ, ਸਾਡਾ ਬੈਰੀ ਬਣ ਗਿਆ ਯਾਰ। ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ। ਯਾਰ ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ, ਬਾਈ ਮੈਂ ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਇਹ ਮਾਰ ਦੇ ਤੁਰ ਪਏ ਹੋ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ। ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਬੜਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ, ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਧਰਤੀ ਤੇ ਜਾ ਰਹੇ ਸੀ, ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੇ ਸੀ, ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਤੋਂ ਸਾਡਾ ਦੇਸ਼ ਆਜ਼ਾਦ ਹੋਇਆ, ਉਹ ਤੋਂ ਲੈ ਕੇ ਸਾਡੀ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ, ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ, ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ, ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੇ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਕਿੱਡੀ ਕੁ ਵੱਡੀ ਗੱਲ ਆ ਯਾਰ, ਜੇ ਕੁਰਸੀ ਬਾਗ ਜੀ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਤੂੰ ਯਾਰ ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ, ਜਿੱਤ ਕਰ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ। ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ। ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਪੱਥਰ ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤੇ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਹੈ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ।
ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲੈ, ਸਾਰੇ ਉਹੀ ਸਾਰੇ ਇਕੱਠੇ ਕਰ ਲੈ, ਉਹੀ ਕਾਂਗਰਸ ਦੇ ਲਿਆ ਚੱਕ ਬੰਦੇ ਜਿਹਦਾ ਟਿਕਟਾਂ ਕਿੱਧਰ ਗਏ, ਉਹ ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਪਤਾ ਨਹੀਂ, ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖਦਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਤੁਰੇ ਫਿਰਦੇ ਨੇ, ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੇ ਜਾਊਗਾ। ਕਹੀ ਜਾਣ ਜੋ ਮਰਜੀ, ਇਹਨਾਂ ਨੂੰ ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ, ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ, ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਿਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਫੇਰ ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ, ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ, ਇਹ ਕਰਕੇ ਦਿਖਾਵੇ। ਇਹ ਬਣਾ ਕੀ ਪਤਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਇੱਕ ਗੱਲ ਕਹਿਤੀ, ਸਾਰਿਆਂ ਦਾ ਅੱਜ ਫੋਨ ਆਇਆ, ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੂ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ, ਆ ਜੀ ਤੂੰ ਹੁਣ। ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲ ਤੋਂ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲਾਈਵ, ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ, ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ, ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ, ਮੈਨੂੰ ਪਤਾ ਸੀਗਾ ਵੀ ਆਉਣਗੇ ਗ੍ਰਿਫਤਾਰ ਕਰਨ ਲਈ, ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ,
ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ। ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ। ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ। ਨਿਬੇੜ ਤੇ ਤੂੰ ਜੱਬ, ਤੂੰ ਹੋਰ ਆਪਦੇ ਬੱਚੇ ਜੰਮ ਲੈ। ਤੂੰ ਆਪਦੇ ਜੱਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਉਹਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ। ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ। ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜੂ? ਅਸੀਂ ਸਾਡੇ ਪੰਜਾਬ ਦੀ ਗੱਲ ਆ। ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ। ਅੱਜ ਭਗਵੰਤ ਮਾਨ ਸਿਆ ਦੱਸ, ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਢਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ। ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ। ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ। ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ। ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ। ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ। ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ। ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਛੱਡ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ। ਜੇ ਤਾਂ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਦੇ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੋਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ ਯਾਰ। ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ। ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ ਯਾਰ। ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ, ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਲ ਪਏ ਹੋ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ। ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ। ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਵੱਡਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ। ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਤੇ ਜਾ ਰਹੇ ਸੀ। ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੇ ਸੀ। ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ। ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਤਾਂ ਸਾਡਾ ਦੇਸ਼ ਆਜ਼ਾਦ ਹੋਇਆ,
ਉਹ ਤੋਂ ਲੈ ਕੇ ਸਾਡੇ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ। ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੇ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਕਿੱਡੀ ਕੁ ਵੱਡੀ ਗੱਲ ਆ ਯਾਰ, ਜੇ ਕੁਰਸੀ ਬਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਤੂੰ ਯਾਰ ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ, ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ। ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ। ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਪੱਥਰੀ ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤਾਂ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਆ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ। ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲੈ, ਸਾਰੇ ਉਹੀ ਸਾਰੇ ਇਕੱਠੇ ਕਰ ਲੈ, ਉਹੀ ਕਾਂਗਰਸ ਦੇ ਲਿਆ ਚੱਕ ਬੰਦੇ, ਇਹਦਾ ਟਿਕਟਾਂ ਕਿੱਧਰ ਗਏ ਹੋ, ਕਿੱਧਰ ਗਏ ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ। ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਾਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਅਸੀਂ ਆਹ ਦੇਵਾਂਗੇ ਉਹ ਦੇਵਾਂਗੇ, ਅੱਜ ਕਿੱਧਰ ਗਏ ਬਾਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖ ਰਿਹਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਹੀ ਤੁਰੇ ਫਿਰਦੇ ਨੇ। ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੇ ਜਾਊਗਾ। ਕਹੀ ਜਾਣ ਜੋ ਮਰਜੀ ਇਹਨਾਂ ਨੂੰ, ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ, ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ, ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ। ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਾਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ, ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ। ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ। ਇਹ ਕਰਕੇ ਦਿਖਾਵੇ, ਬਣਾ ਕੀ ਪਤਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ। ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੂ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ। ਆ ਜੀ ਤੂੰ ਹੁਣ, ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ? ਹੁਣ ਉਹ ਤਾਂ ਹਾਲ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲੈ
ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਅੱਜ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਜੋ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ? ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ? ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ। ਮੈਨੂੰ ਪਤਾ ਸੀਗਾ ਵੀ ਆਉਣਗੇ, ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨਾ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ, ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ, ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿੱਦਾਂ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਤੇ ਤੂੰ ਜੱਬ, ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੱਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਆਪਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜੂ? ਅਸੀਂ ਸਾਡੇ ਪੰਜਾਬ ਦੀ ਗੱਲ ਆ, ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਾਂ ਜੇ ਭਗਵੰਤ ਮਾਨ ਸਿਆ ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਡਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ, ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਨਾਲ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ।
ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ, ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਕਰਨਾ, ਜੇਲ੍ਹਾਂ ਦੇ ਵਿੱਚ ਸੁੱਟ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ, ਜੇ ਤਾਂ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੌਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ। ਯਾਰ ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ, ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅੱਜ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ, ਸਾਡਾ ਬੈਰੀ ਬਣ ਗਿਆ ਯਾਰ, ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ। ਯਾਰ ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ, ਬਾਈ ਮੈਂ ਤੁਸੀਂ ਮੇਰੇ ਪਿੰਡ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਲ ਪਿਓ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ, ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਵੱਡਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ, ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਤੇ ਹੀ ਜਾ ਰਹੇ ਸੀ, ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਜਾਂਦੇ ਸੀ, ਅਸੀਂ ਤੋਪਾਂ ਚਲਾ ਦੇਣੀਆਂ ਸੀ, ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਤਾਂ ਸਾਡਾ ਦੇਸ਼ ਆਜ਼ਾਦ ਹੋਇਆ, ਉਹ ਤੋਂ ਲੈ ਕੇ ਸਾਡੀ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਏਗਾ ਵੀ ਭਾਨਾ ਬੋਲੀ ਜਾਂਦਾ, ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ, ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਕਿੱਡੀ ਕੁ ਵੱਡੀ ਗੱਲ ਆ ਯਾਰ ਜੇ ਕੁਰਸੀ ਵਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਤੂੰ ਯਾਰ ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ, ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ। ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ, ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤਾਂ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਹੈ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ।
ਇੱਕ ਸਵਾਲ ਹੋਰ ਪੁੱਛੋ ਬਈ, ਹਾਂਜੀ। ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦਿਆਂ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ ਜਿਹਾ। ਆਹ ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲਏ, ਸਾਰੇ ਉਹੀ ਸਾਰੇ ਇਕੱਠੇ ਕਰ ਲਏ, ਉਹੀ ਕਾਂਗਰਸ ਦੇ ਲਿਆ ਲੈ ਚੱਕ ਬੰਦੇ ਜਿਹਦਾ ਟਿਕਟਾਂ ਕਿੱਧਰ ਗਏ, ਉਹ ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ। ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖ ਰਿਹਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਹੀ ਤੁਰੇ ਫਿਰਦੇ ਨੇ, ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੀ ਜਾਂ ਹੋਰ ਕਹੀ ਜਾਣ ਜੋ ਮਰਜੀ ਇਹਨਾਂ ਨੂੰ। ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ, ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ। ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਾਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡਦਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ, ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਅੱਜ ਫੇਰ ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ। ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ। ਇਹ ਕਰਕੇ ਦਿਖਾਵੇ, ਇਹ ਬਣਾ ਕੀ ਫਰਦਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ। ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੂ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ। ਆ ਜੀ ਤੂੰ ਹੁਣ, ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਜੀ। ਚੱਲ ਪਿਆ ਬਈ ਲਾਈਵ, ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਆ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ, ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ, ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ, ਮੈਨੂੰ ਪਤਾ ਸੀਗਾ ਵੀ ਆਉਣਗੇ ਗ੍ਰਿਫਤਾਰ ਕਰਨ ਲਈ, ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ,
ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ। ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਚੀਜ਼ ਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ। ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਤੇ ਤੂੰ ਜੱਬ। ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਉਹਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ। ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀਏ ਨਾ ਯਾਰ, ਇਹ ਕੋਈ ਗੱਲ ਥੋੜੂ। ਅਸੀਂ ਸਾਡੇ ਪੰਜਾਬ ਦੀ ਗੱਲ ਆ, ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ। ਅੱਜ ਭਗਵੰਤ ਮਾਨ ਸਿਆ ਦੱਸ, ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਡਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ। ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੰਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ। ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ। ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਵਿੱਚ ਸੁੱਟ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ। ਜੇ ਤਾਂ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਦੇ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੌਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ ਯਾਰ। ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਯਾਰ ਬਈ। ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅੱਜ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ, ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ ਯਾਰ। ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ, ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ, ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਲ ਪਿਓ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ, ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਬੜਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ? ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਤੇ ਜਾ ਰਹੇ ਸੀ। ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੀਆਂ ਸੀ। ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਤੋਂ ਸਾਡਾ ਦੇਸ਼ ਆਜ਼ਾਦ ਹੋਇਆ,
ਉਹ ਤੋਂ ਲੈ ਕੇ ਸਾਡੇ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ। ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜੋ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਕਿੱਡੀ ਕੁ ਵੱਡੀ ਗੱਲ ਆ ਯਾਰ, ਜੇ ਕੁਰਸੀ ਵਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਤੂੰ ਯਾਰ ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ, ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ। ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ, ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤਾਂ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਹੈ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਉਹ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ। ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲੈ, ਸਾਰੇ ਉਹੀ ਸਾਰੇ ਇਕੱਠੇ ਕਰ ਲੈ, ਉਹੀ ਕਾਂਗਰਸ ਦੇ ਲਿਆ ਲੈ ਚੱਕ ਬੰਦੇ, ਇਹਦਾ ਟਿਕਟਾਂ ਕਿੱਧਰ ਗਏ ਹੋ, ਕਿੱਧਰ ਗਏ ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ। ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਾਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਾਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਨਾਲ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖਦਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਹੀ ਤੁਰੇ ਫਿਰਦੇ ਨੇ। ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੇ ਜਾਊਗਾ। ਕਹੀ ਜਾਣ ਜੋ ਮਰਜੀ ਇਹਨਾਂ ਨੂੰ। ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ, ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ, ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿਨੀ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡਾਂ ਦੇ ਵਿੱਚ ਖੜੇ ਨੇ। ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਾਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡਦਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ, ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ। ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ। ਇਹ ਕਰਕੇ ਦਿਖਾਵੇ, ਇਹ ਬਣਾ ਕੀ ਫਰਦਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ। ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੀ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ। ਆ ਜੀ ਤੂੰ ਹੁਣ, ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ? ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲੈ
ਹਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਸੁਣੀ ਹੈ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ? ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ? ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ। ਮੈਨੂੰ ਪਤਾ ਸੀਗਾ ਵੀ ਆਉਣਗੇ, ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚੇ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ, ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ, ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ, ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ, ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਤੇ ਤੂੰ ਜੱਬ, ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਆਪਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਤੁਹਾਨੂੰ? ਅਸੀਂ ਸਾਡੇ ਪੰਜਾਬ ਦੀ ਗੱਲ ਆ, ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ, ਅੱਜ ਭਗਵੰਤ ਮਾਨ ਸਿਆ ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਢਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ, ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ, ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ, ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ, ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ, ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ। ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ, ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਹੀ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ, ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ।
ਤਾਂ ਤੁਸੀਂ ਕਿਹੜੇ ਸੀ ਪੰਜਾਬ ਦੇ ਪੁੱਤੋਂ? ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ। ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਵਿੱਚ ਸੁੱਟ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ, ਜੇ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੋਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ। ਯਾਰ ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਜਾਂਦਾ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅੱਜ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ। ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ। ਯਾਰ ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਇਹ ਮਾਰ ਦੇ ਤੁਰ ਪਏ ਹੋ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ। ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ। ਸਾਰੇ ਪਾਸੋਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਵੱਡਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ। ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪਰੇ ਧਰਤੀ ਤੇ ਜਾ ਰਹੇ ਸੀ। ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੇ ਸੀ। ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਉਹ ਤੋਂ ਲੈ ਕੇ ਸਾਡੀ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਏਗਾ ਵੀ ਭਾਨਾ ਬੋਲੀ ਜਾਂਦਾ। ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ MP ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ ਕਿੱਡੀ ਕੁ ਵੱਡੀ ਗੱਲ ਆ ਯਾਰ ਜੇ ਕੁਰਸੀ ਬਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ ਤੂੰ ਯਾਰ। ਮੈਂ ਕਹਿੰਦਾ ਤੂੰ ਕੁਰਸੀ ਛੱਡ ਦੇ ਯਾਰ, ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ। ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ, ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ। ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤੇ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਹੈ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ।
ਇੱਕ ਸਵਾਲ ਹੋਰ ਪੁੱਛੋ ਬਈ, ਹਾਂਜੀ। ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ ਜਿਹਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲਏ, ਸਾਰੇ ਉਹੀ ਸਾਰੇ ਇਕੱਠੇ ਕਰ ਲਏ, ਉਹੀ ਕਾਂਗਰਸ ਦੇ ਲਿਆ ਚੱਕ ਬੰਦੇ ਜਿਹਦਾ ਟਿਕਟਾਂ ਕਿੱਧਰ ਗਏ, ਉਹ ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ, ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ। ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਈ, ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਨਾ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖਦਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਤੁਰੇ ਫਿਰਦੇ ਨੇ, ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੇ ਜਾਂ ਹੋਰ ਕਹੀ ਜਾਣ ਜੋ ਮਰਜੀ ਇਹਨਾਂ ਨੂੰ। ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ। ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਿਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਜੱਜ ਫੇਰ ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਤਾਂ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ। ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ, ਇਹ ਕਰਕੇ ਦਿਖਾਵੇ। ਇਹ ਬਣਾ ਕੀ ਪਤਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ, ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੂ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ, ਆ ਜੀ ਤੂੰ ਹੁਣ। ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਕਿਤੇ ਪੁਲਿਸ, ਕਿਤੇ ਕਿਤੇ ਪੁਲਿਸ। ਕੱਟ ਦੋ ਯਾਰ ਜੀ। ਚੱਲ ਪਿਆ ਬਈ ਲਾਈਵ, ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਆ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਜੋ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ? ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ? ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇਗੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ। ਮੈਨੂੰ ਪਤਾ ਸੀਗਾ ਵੀ ਆਉਣਗੇ, ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ,
ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ। ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਚੀਜ਼ ਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਦੇ। ਤੂੰ ਜੱਬ ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਆਪਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ। ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜੂ? ਅਸੀਂ ਸਾਡੇ ਪੰਜਾਬ ਦੀ ਗੱਲ ਆ। ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ। ਅੱਜ ਭਗਵੰਤ ਮਾਨ ਸਿਆ ਦੱਸ, ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਢਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ। ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ। ਅੰਦਰ ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਹੀ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ। ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ। ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ ਦੇ ਵਿੱਚ ਛੱਡ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ। ਜੇ ਤਾਂ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੋਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ ਯਾਰ। ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਜਾਂਦਾ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ, ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ ਯਾਰ। ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ, ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਲ ਪਏ ਹੋ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ। ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਵੱਡਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ। ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਧਰਤੀ ਤੇ ਜਾ ਰਹੇ ਸੀ। ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੇ ਸੀ। ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਤੋਂ ਸਾਡਾ ਦੇਸ਼ ਆਜ਼ਾਦ ਹੋਇਆ,
ਉਹ ਤੋਂ ਲੈ ਕੇ ਸਾਡੇ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ। ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ ਹੈ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ MP ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੇ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਕਿੱਡੀ ਕੁ ਵੱਡੀ ਗੱਲ ਆ ਯਾਰ, ਜੇ ਕੁਰਸੀ ਬਾਬੂ ਜੀ ਤੇਰੀ ਯਾਰ, ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ ਤੂੰ ਯਾਰ। ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ, ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ। ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ, ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ। ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਪੱਥਰ ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤੇ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਹੈ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ। ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ MP ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲੈ, ਸਾਰੇ ਉਹੀ ਸਾਰੇ ਇਕੱਠੇ ਕਰ ਲੈ, ਉਹੀ ਕਾਂਗਰਸ ਦੇ ਲਿਆ ਚੱਕ ਬੰਦੇ, ਇਹਦਾ ਟਿਕਟਾਂ ਕਿੱਧਰ ਗਏ ਹੋ, ਕਿੱਧਰ ਗਏ ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਪਤਾ ਨਹੀਂ। ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਾਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਾਈ ਉਹ MLA MP ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖਦਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਤੁਰੇ ਫਿਰਦੇ ਨੇ। ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੇ ਜਾਊਗਾ। ਕਹੀ ਜਾਣ ਜੋ ਮਰਜੀ ਇਹਨਾਂ ਨੂੰ। ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ, ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ, ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ। ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਾਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਜੇ ਸੋਡੇ ਤੇ NSA ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ। ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ। ਇਹ ਕਰਕੇ ਦਿਖਾਵੇ, ਬਣਾ ਕੀ ਪਤਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਇੱਕ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ। ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੂ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ। ਆ ਜੀ ਤੂੰ ਹੁਣ, ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ? ਹੁਣ ਉਹ ਤਾਂ ਹਾਲ ਤੋਂ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲੈ
ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ? ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ? ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ। ਮੈਨੂੰ ਪਤਾ ਸੀਗਾ ਵੀ ਆਉਣਗੇ, ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ, ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ, ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਤੇ ਤੂੰ ਜੱਬ, ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੱਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਉਹਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜੂ? ਅਸੀਂ ਸਾਡੇ ਪੰਜਾਬ ਦੀ ਗੱਲ ਆ, ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ, ਅੱਜ ਭਗਵੰਤ ਮਾਨ ਸਿਆ ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਢਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ, ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਹੀ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ।
ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ, ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਛੱਡ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ, ਜੇ ਤਾਂ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੋਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ। ਯਾਰ ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ, ਤੂੰ ਸਾਡਾ ਏਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਏਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ, ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ। ਯਾਰ ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ, ਬਾਈ ਮੈਂ ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਲ ਪਏ ਹੋ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ, ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਵੱਡਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ, ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਤੇ ਜਾ ਰਹੇ ਸੀ, ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੇ ਸੀ, ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ, ਬਾਈ ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਤਾਂ ਸਾਡਾ ਦੇਸ਼ ਆਜ਼ਾਦ ਹੋਇਆ, ਉਹ ਤੋਂ ਲੈ ਕੇ ਸਾਡੀ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ, ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਵੇਗਾ ਵੀ ਭਾਨਾ ਬੋਲੀ ਜਾਂਦਾ, ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ, ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੇ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਕਿੱਡੀ ਕੁ ਵੱਡੀ ਗੱਲ ਆ ਯਾਰ, ਜੇ ਕੁਰਸੀ ਬਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਤੂੰ ਯਾਰ ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ, ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ। ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ, ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਪੱਥਰੀ ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤਾਂ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਆ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈ ਗਿਆ, ਤੂੰ ਛੱਡ ਨਹੀਂ ਸਕਦਾ।
ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦਿਆਂ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ ਜਿਹਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲੈ, ਸਾਰੇ ਉਹੀ ਸਾਰੇ ਇਕੱਠੇ ਕਰ ਲੈ, ਉਹੀ ਕਾਂਗਰਸ ਦੇ ਲਿਆ ਲੈ ਚੱਕ ਬੰਦੇ, ਇਹਦਾ ਟਿਕਟਾਂ ਕਿੱਧਰ ਗਏ ਹੋ, ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ, ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਅਸੀਂ ਆਹ ਦੇਵਾਂਗੇ ਉਹ ਦੇਵਾਂਗੇ, ਅੱਜ ਕਿੱਧਰ ਗਏ ਬਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖ ਰਿਹਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਹੀ ਤੁਰੇ ਫਿਰਦੇ ਨੇ, ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੇ ਜਾਊ। ਕਹੀ ਜਾਣ ਜੋ ਮਰਜੀ, ਇਹਨਾਂ ਨੂੰ ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ, ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀ ਦੇ ਵਿੱਚ ਖੜੇ ਪਏ ਨੇ ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ, ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਿਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ, ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਅੱਜ ਫੇਰ ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ, ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ। ਇਹ ਕਰਕੇ ਦਿਖਾਵੇ, ਬਣਾ ਕੀ ਪਤਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ, ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੂ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ, ਆ ਜੀ ਤੂੰ ਹੁਣ। ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ, ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲਾਈਵ, ਹਾਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਅੱਜ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ, ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ, ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ, ਮੈਨੂੰ ਪਤਾ ਸੀਗਾ ਵੀ ਆਉਣਗੇ ਗ੍ਰਿਫਤਾਰ ਕਰਨ ਲਈ, ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨਾ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ,
ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ। ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦਾ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਚੀਜ਼ ਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਤੇ ਤੂੰ ਜੱਬ। ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੱਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਆਪਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ। ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜੂ? ਅਸੀਂ ਸਾਡੇ ਪੰਜਾਬ ਦੀ ਗੱਲ ਆ। ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ। ਅੱਜ ਭਗਵੰਤ ਮਾਨ ਸਿਆ ਦੱਸ, ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਢਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ। ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਨਾਲ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ। ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ। ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ। ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਿਕਲ ਲੈਂਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ। ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ। ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਕਰਨਾ, ਜੇਲ੍ਹਾਂ ਦੇ ਵਿੱਚ ਛੱਡ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ। ਜੇ ਤਾਂ ਤੂੰ ਮਾਂ ਦਾ ਪੁੱਤਾ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਦੇ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੌਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ ਯਾਰ। ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ। ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅਸੀਂ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ। ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ ਯਾਰ। ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ, ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ, ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ ਫਿਰਦੇ ਹੋ, ਚਾਹੇ ਭਾਜਪਾ ਵਾਲੇ ਦੇ ਬਣੇ ਫਿਰਦੇ ਹੋ, ਚਾਹੇ ਝਾੜੂ ਵਾਲੇ ਦੇ ਬਣੇ ਫਿਰਦੇ ਹੋ, ਹੱਥ ਬੰਨ ਕੇ ਬੇਨਤੀ ਆ ਉਹ ਪੰਜਾਬ ਦੇ ਲੋਕੋ, ਉਹ ਤੁਹਾਨੂੰ ਮਾਰ ਦੇ ਤੁਲ ਪਿਓ। ਹੁਣ ਤਾਂ ਇਕੱਠੇ ਹੋ ਜਾਓ ਪੰਜਾਬ ਦੇ ਲੋਕੋ। ਹੁਣ ਤਾਂ ਸਿਰ ਜੋੜ ਲਓ ਮੇਰੇ ਵੀਰੋ, ਮੇਰੇ ਭਰਾਵੋ। ਮੇਰੀ ਸਾਰਿਆਂ ਨੂੰ ਬੇਨਤੀ, ਛੱਡ ਦਿਓ ਬਾਈ ਬਣ ਕੇ ਪਾਰਟੀ ਦਾ ਖੜਾ। ਹਰ ਪਾਸੋਂ ਜਿਹੜਾ ਪੰਜਾਬ ਨੂੰ ਖਤਮ ਕਰਨ ਦੇ ਤੋਲੇ ਹੋਏ ਨੇ, ਜਵਾਨੀ ਨੂੰ ਚੁੱਪ ਕਰਾਉਣ ਦੇ ਤੋਲੇ ਹੋਏ ਨੇਗੇ, ਸਾਰੇ ਪਾਸਿਓਂ ਆਵਾਜ਼ ਬੰਦ ਕੀਤੀ ਜਾ ਰਹੀ ਆ। ਉਹ ਯਾਰ ਐਡਾ ਬੜਾ ਤੂੰ ਦੁਸ਼ਮਣ ਯਾਰ ਸਾਡਾ ਯਾਰ। ਅਸੀਂ ਕਿੱਡਾ ਗੁਨਾਹ ਕਰਤਾ ਸੀ। ਅੰਮ੍ਰਿਤਸਰ ਹੀ ਜਾ ਰਹੇ ਸੀਗੇ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਤੇ ਜਾ ਰਹੇ ਸੀ। ਕੀ ਗੁਨਾਹ ਕਰਤਾ ਬਾਈ? ਅਸੀਂ ਉੱਥੇ ਬੰਬ ਸੱਟੇ ਆਉਂਦੇ ਸੀ, ਅਸੀਂ ਤੋਪਾਂ ਚਲਾ ਦੇਣੇ ਸੀ। ਸਾਡੀ ਗੱਡੀ 'ਚ ਕੋਈ ਅਸਲਾ ਪਿਆ ਸੀ, ਉੱਥੇ ਜਾ ਕੇ ਅਸੀਂ ਉੱਥੇ ਅਟੈਕ ਕਰ ਦੇਣਾ ਸੀ ਕਾਹ ਚੀਜ਼ ਤੇ। ਇੰਨਾ ਯਾਰ ਤੂੰ ਸਾਡੇ ਕੀ ਕਰ ਰਿਹਾ ਸੀ ਤਾਂ ਸਮਝ ਨਹੀਂ ਆਉਂਦੀ ਯਾਰ। ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਹੁਣ ਇੰਨੀਆਂ ਕੁ ਬੇਨਤੀਆਂ ਨੇਗੀਆਂ। ਅੱਜ ਵੈਸੇ ਮਨ ਬਹੁਤ ਭਰਿਆ ਹੋਇਆ। ਇੱਕ ਪਾਸਿਓਂ ਸੁੱਖ ਦਾ ਸਾਹ ਵੀ ਆਇਆ ਵੀ ਸਾਡਾ ਭਰਾ ਜਿਹੜਾ ਸਿੱਧੂ ਮੂਸੇਵਾਲਾ ਅੱਜ ਉਸ ਦੁਨੀਆ ਤੇ ਵਾਪਸ ਆ ਗਿਆ। ਇਹ ਵੀ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਅੱਜ ਉਹਨੇ ਵੀ ਜਨਮ ਲੈਤਾ। ਤੇ ਪਰ ਜਿਹੜਾ ਇੱਕ ਪਾਸੋਂ ਜਿਹੜਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਾਨੂੰ ਬਿਨਾਂ ਗੱਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕ ਰਿਹਾ, ਸਾਨੂੰ ਘਰਾਂ ਦੇ ਵਿੱਚ ਸਾਡੇ ਪੁਲਿਸਾਂ, ਸਾਡੇ ਜਿੱਥੇ ਵੀ ਜਾਂਦੇ ਹਰ ਇੱਕ ਥਾਂ ਤੇ ਪੁਲਿਸਾਂ। ਭਗਵੰਤ ਮਾਨ ਸਿਆ ਐਡਾ ਬੈਰੀ ਨਾ ਬਣ ਬਾਈ। ਤੇਰਾ ਰਾਜ ਸਦਾ ਨਹੀਂ ਰਹਿਣਾ, ਯਾਦ ਰੱਖੀ ਬਾਈ। ਦੇਖ ਦਿੱਲੀ ਸਾਡੀ ਦੁਸ਼ਮਣ ਹੈਗੀ ਆ। ਦਿੱਲੀ 1947 ਤੋਂ ਲੈ ਕੇ ਜਦੋਂ ਤਾਂ ਸਾਡਾ ਦੇਸ਼ ਆਜ਼ਾਦ ਹੋਇਆ,
ਉਹ ਤੋਂ ਲੈ ਕੇ ਸਾਡੀ ਦਿੱਲੀ ਦੁਸ਼ਮਣ ਆ। ਬੇਸ਼ੱਕ ਮੁਗਲਾਂ ਦਾ ਦਰਬਾਰ ਉੱਥੇ ਦਿੱਲੀ ਦੇ ਵਿੱਚ ਲੱਗਿਆ ਹੁੰਦਾ ਸੀਗਾ, ਉਹ ਵੀ ਸਾਡੀ ਦੁਸ਼ਮਣ ਆ। ਭਗਵੰਤ ਮਾਨ ਸਿਆ ਐਡਾ ਦੁਸ਼ਮਣ ਨਾ ਬਣ ਤੂੰ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਤੈਨੂੰ ਮਾਫ ਨਹੀਂ ਕਰਨਾ। ਅੱਜ ਤੂੰ ਸੱਤਾ ਦੇ ਵਿੱਚ ਆ, ਅੱਜ ਤੇਰੇ ਕੋਲੇ ਪਾਵਰ ਆ, ਤੈਨੂੰ ਪਾਵਰ ਦੇ ਨਸ਼ੇ ਦੇ ਵਿੱਚ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਣਾ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਉਣਾ ਪੈਣਾ। ਭਗਵੰਤ ਮਾਨ ਸਿਆ ਗੱਲ ਯਾਦ ਰੱਖੀ, ਜੇ ਅੱਜ ਤੂੰ ਨਾ ਸੰਭਲਿਆ, ਤੂੰ ਨਾ ਜਿਹੜਾ ਕਿ ਅੱਜ ਜਿਹੜਾ ਇਹ ਦੇਖਿਆ ਹੁਣ ਮੇਰਾ ਤੂੰ ਲਾਈਵ ਇਸ ਟਾਈਮ ਭਗਵੰਤ ਮਾਨ ਸਿਆ ਤੂੰ ਪੱਕਾ ਦੇਖਦਾ ਹੋਏਗਾ ਵੀ ਭਾਨਾ ਬੋਲੀ ਜਾਂਦਾ, ਪੱਕਾ ਤੂੰ ਪੱਕਾ ਫੇਸਬੁੱਕ ਤੇ ਜੁੜਾ ਖੜਾ ਹੋਏਗਾ, ਮੈਨੂੰ ਪੱਕਾ ਪਤਾ। ਪਰ ਮੈਂ ਤੈਨੂੰ ਭਗਵੰਤ ਮਾਨ ਸਿਆ ਇੱਕ ਗੱਲ ਕਹਿਣਾ, ਅੱਖਾਂ ਦੇ ਵਿੱਚ ਅੱਖ ਪਾ ਕੇ, ਐਡਾ ਦੁਸ਼ਮਣ ਨਾ ਬਣ। ਐਡਾ ਅਸੀਂ ਮਾੜਾ ਨਹੀਂ ਕੀਤਾ ਪੰਜਾਬ ਦਾ। ਅਸੀਂ ਤੈਨੂੰ ਮੁੱਖ ਮੰਤਰੀ ਬਣਾਇਆ, ਅਸੀਂ ਤੇਰੇ ਲਈ, ਮੈਂ ਭਗਵੰਤ ਮਾਨ ਸਿਆ ਤੇਰੇ ਲਈ ਮੈਂ ਮੋਟਰਸਾਈਕਲ ਪਿੰਡਾਂ ਦੇ ਵਿੱਚ ਮੈਂ ਨੌਜਵਾਨਾਂ ਦਾ 100 ਰੁਪਏ ਦਾ ਤੇਲ ਪਵਾ ਕੇ ਤੇਰੇ ਲਈ ਜਾਂਦਾ ਰਿਹਾ 2014 ਦੇ ਵਿੱਚ। ਤੇਰੇ ਲਈ 2014 ਦੇ ਵਿੱਚ ਜਦੋਂ ਤੈਨੂੰ ਐਮਪੀ ਬਣਾਇਆ, ਤੂੰ ਮੈਨੂੰ ਫੋਨ ਕਰਕੇ ਕਹਿਣਾ ਹੁੰਦਾ ਸੀਗਾ ਚੱਕ ਦੋ ਫੱਟੇ ਨੌਜਵਾਨੋ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ। ਐਡਾ ਵੱਡਾ ਬਾਈ ਬਣ ਕੇ ਸਾਡਾ ਦੁਸ਼ਮਣ ਨਾ ਬਣ। ਤੂੰ ਬਹੁਤ ਗਲਤ ਕਰ ਰਿਹਾ, ਤੈਨੂੰ ਸਮੇਂ ਨੇ ਫਿਰ ਤੈਨੂੰ ਮਾਫ ਨਹੀਂ ਕਰਨਾ। ਇਸ ਟਾਈਮ ਤੂੰ ਮੇਰਾ ਲਾਈਵ ਦੇਖ ਰਿਹਾ, ਘਰੇ ਬੈਠ ਜਿੱਥੇ ਵੀ ਤੂੰ ਹੋਏਗਾ, ਕਿਉਂਕਿ ਮੈਨੂੰ ਪਤਾ ਤੂੰ ਜਿੰਨਾ ਮੈਨੂੰ ਸੋਸ਼ਲ ਮੀਡੀਆ ਦੇਖਦਾ ਉਹਨਾਂ ਕਿਸੇ ਨੂੰ ਨਹੀਂ ਦੇਖਦਾ ਤੂੰ ਕੀ ਕਰਦਾ, ਜੇ ਭਗਵਾਨਾ ਕੀ ਨਹੀਂ ਕਰਦਾ। ਅੱਖਾਂ ਦੇ ਵਿੱਚ ਅੱਖ ਪਾ ਕੇ ਮੇਰੇ ਨਾਲ ਗੱਲ ਕਰ। ਹੁਣ ਤੂੰ ਮੈਨੂੰ ਦੇਖ ਰਿਹਾ, ਇਹ ਕੰਮ ਗਲਤ ਕਰ ਰਿਹਾ, ਤੂੰ ਬਹੁਤ ਗਲਤ ਕਰ ਰਿਹਾ ਪੰਜਾਬ ਲਈ ਕੰਮ। ਉਹ ਸਾਡੇ ਨੌਜਵਾਨ ਨੇਗੇ, ਸਾਡੇ ਭਰਾ ਨੇ, ਉਹ ਜ਼ਿਲ੍ਹਾ ਦੇ ਵਿੱਚ ਉੱਥੇ ਫਸੇ ਬੈਠੇ, ਉਹਨਾਂ ਨੂੰ ਤੂੰ ਇੱਥੇ ਪੰਜਾਬ ਲਿਆ ਸਕਦਾ, ਪਰ ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ, ਤੇਰੀ ਨੀਅਤ ਸਾਫ਼ ਨਹੀਂ ਹੈਗੀ ਬਾਈ। ਕਿੱਡੀ ਕੁ ਵੱਡੀ ਗੱਲ ਆ ਯਾਰ, ਜੇ ਕੁਰਸੀ ਬਗ ਜੂ ਤੇਰੀ ਯਾਰ। ਤੂੰ ਇੱਕ ਵਾਰ ਤਾਂ ਤੂੰ ਕਹਿਣਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਤੂੰ ਯਾਰ ਮੈਂ ਕਹਿਣਾ ਤੂੰ ਕੁਰਸੀ ਛੱਡ ਦੇ ਯਾਰ। ਤੂੰ ਕੁਰਸੀ ਛੱਡ ਕੇ ਪੰਜਾਬ ਦੇ ਲੋਕਾਂ ਨਾਲ ਖੜ ਜਾ, ਜੇ ਤੱਕ ਦਿੱਲੀ ਤੇਰੀ ਸਰਕਾਰ ਨਹੀਂ ਚੱਲਣ ਦਿੰਦੀ। ਫਿਰ ਕਿਹੜਾ ਆਪਾਂ ਭੁੱਖੇ ਮਰਦੇ ਆ ਬਾਈ, ਤੂੰ ਆਪ ਹੀ ਕਹਿਣਾ। ਫਿਰ ਕਿਹੜਾ ਤੂੰ ਭੁੱਖਾ ਮਰ ਜਾਏਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਇਤਿਹਾਸ ਯਾਦ ਕਰੂਗਾ ਵੀ ਹਾਂ ਤੂੰ ਪੰਜਾਬ ਲਈ ਖੜਾ ਸੀਗਾ। ਪਰ ਇਹ ਤੇਰੇ 'ਚ ਦਮ ਨਹੀਂ ਹੈਗਾ, ਤੂੰ ਕੁਰਸੀ ਨਹੀਂ ਛੱਡ ਸਕਦਾ। ਐਡਾ ਵੱਡਾ ਕੁਰਸੀ ਦਾ ਲਾਲਚ ਹੈ। ਗੁਰਬਾਣੀ ਦੇ ਵਿੱਚ ਆਉਂਦਾ ਕਿ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਕਹਿੰਦਾ ਜਿਹੜੀ ਧਰਤੀ ਹੈ ਨਾ, ਜਿਹੜੀ ਰੇਤੇ ਵਾਲੀ ਧਰਤੀ ਹੈ, ਉਹ ਤਾਂ ਜਿੰਨਾ ਮਰਜ਼ੀ ਮੀਂਹ ਪੈ ਜਾਏ ਤ੍ਰਿਪਤ ਨਹੀਂ ਹੁੰਦੀ। ਅੱਗ ਮੂਹਰੇ ਜਿੰਨਾ ਮਰਜ਼ੀ ਬਾਲਣ ਸਿੱਟਦੇ ਉਹਦੀ ਅੱਗ ਦੀ ਭੁੱਖ ਪੂਰੀ ਨਹੀਂ ਹੁੰਦੀ। ਕੁਰਸੀ ਦਾ ਐਡਾ ਵੱਡਾ ਲਾਲਚ ਆ, ਜਿੱਡਾ ਮਰਜ਼ੀ ਬੰਦਾ ਰਹਿੰਦੀ ਉਮਰ ਤੱਕ, ਮਰਦੀ ਉਮਰ ਤੱਕ ਜਿਹੜਾ ਕੁਰਸੀ ਦਾ ਲਾਲਚ ਉਹ ਬੰਦਾ ਤਿਆਗ ਨਹੀਂ ਸਕਦਾ। ਇਸ ਕਰਕੇ ਤੂੰ ਉਹ ਕੁਰਸੀ ਦਾ ਤੈਨੂੰ ਲਾਲਚ ਪੈਗਾ, ਤੂੰ ਛੱਡ ਨਹੀਂ ਸਕਦਾ। ਇੱਕ ਸਵਾਲ ਹੋਰ ਪੁੱਛੋ ਬਈ, ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਨੂੰ ਉਠਾਇਆ ਕਰਾਂਗੇ, ਹੁਣ ਐਮਪੀ ਆਮ ਘਰਾਂ ਦੇ ਨੇ ਜਿੰਨੀਆਂ ਟਿਕਟਾਂ ਇਹਨਾਂ ਨੇ ਦੇਤੀਆਂ, ਪੁੱਛੋ ਮਾੜਾ। ਜਿਹੜੇ ਸਾਰੇ ਉਹੀ ਨਚਾਰ ਇਕੱਠੇ ਕਰ ਲੈ, ਸਾਰੇ ਉਹੀ ਸਾਰੇ ਇਕੱਠੇ ਕਰ ਲੈ, ਉਹੀ ਕਾਂਗਰਸ ਦੇ ਲਿਆ ਲੈ ਚੱਕ ਬੰਦੇ। ਇਹਦਾ ਟਿਕਟਾਂ ਕਿੱਧਰ ਗਏ, ਉਹ ਕਿੱਧਰ ਗਏ, ਲਿਆਓ ਬਈ। ਮੈਂ ਪਿੰਡ ਇਹ ਗੱਲ ਅਸਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ। ਇਹ ਸਵਾਲ ਪਿੰਡਾਂ ਵਾਲੇ ਆਪਦੇ ਦਿਮਾਗ ਦੇ ਵਿੱਚ ਬਿਠਾਉਣ, ਤੁਸੀਂ ਕਿੰਨਾ ਦੇ ਟੱਟੂ ਬਣੇ ਫਿਰਦੇ ਆ ਬਈ। ਇਹ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੇ ਤਾਂ ਸਿਆਸਤ ਕਰਨੀ ਹੈ। ਇਹ ਪਿੰਡਾਂ ਵਾਲੇ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਵੀ ਜਿਹੜੇ ਕਹਿੰਦੇ ਸੀ ਤੱਪਣ ਵਾਲਿਆਂ ਨੂੰ ਸਿਆਹ ਦੇਵਾਂਗੇ, ਉਹ ਦੇਵਾਂਗੇ, ਅੱਜ ਕਿੱਧਰ ਗਏ ਬਈ ਉਹ ਐਮਐਲਏ ਐਮਪੀ ਜਿਹੜੇ ਮੰਤਰੀ ਸੀ ਉਹਨਾਂ ਨੂੰ ਦੇਤੀਆਂ ਟਿਕਟਾਂ। ਆ ਕਈਆਂ ਦੇ ਉਹ ਆਮ ਘਰਾਂ ਦੇ ਨੇ। ਮੈਨੂੰ ਸਵਾਲ ਗੱਡੀ 'ਚ ਕੀ ਪੁੱਛਦਾ ਸੀਗਾ, ਕੀ ਕਹਿੰਦੇ ਸੀਗੇ, ਕੀ ਤੂੰ ਮੈਨੂੰ ਇੱਕ ਹੋਰ ਕਰਦਾ ਸੀਗਾ ਆਪਣਾ ਵੀ ਲੋਕ ਹਨਾ ਆ ਘਰੇ ਬੈਠ ਕੇ ਮੈਂ ਦੇਖ ਰਿਹਾ ਫੇਸਬੁੱਕਾਂ ਦੇ ਵੀ ਇਹ ਭਾਨੇ ਹੋਰੀ ਵੀ ਵੋਟਾਂ ਦੇ ਚੱਕਰ 'ਚ ਹੀ ਤੁਰੇ ਫਿਰਦੇ ਨੇ। ਇਹਨਾਂ ਨੇ ਕਿਹੜਾ ਵੀ ਕੋਈ ਸਮਾਜ ਸੇਵਾ ਕਰਨੀ ਜਾਂ ਕਹੀ ਜਾਣ ਜੋ ਮਰਜੀ ਇਹਨਾਂ ਨੂੰ। ਅਸਲ ਦੇ ਵਿੱਚ ਇਹ ਥੋੜੇ ਬੰਦੇ ਨੇ, ਝਾੜੂ ਝੂੜੂ ਵਾਲੇ ਨੇ ਜਿਹੜੇ ਫੇਕ ਆਈਡੀਆਂ ਤੇ ਕਮੈਂਟ ਕਰਦੇ ਨੇ, ਕੋਈ ਪਰਵਾਹ ਨਹੀਂ। ਇਹ ਗੱਲ ਸਮਝ ਲੈਣ ਜਿਹੜੇ ਆ ਪਖੰਡ ਜੇ ਕਰਦੇ ਨੇ ਨਾ ਇੱਥੇ, ਤੁਹਾਨੂੰ ਪਤਾ ਕਿ ਭਾਨੇ ਨਾਲ ਦੁਨੀਆ ਖੜੀ ਵੀ ਹੈ। ਜਿਹੜੇ ਹਜੇ ਵੀ ਉਹ ਪਾਰਟੀਆਂ ਦੇ ਵਿੱਚ ਖੜੇ ਪਏ ਨੇ, ਉਹਨਾਂ ਮੈਂ ਲੈ ਕੇ ਆਉਂ, ਉਹਨਾਂ ਦੇ ਦਿਮਾਗ ਦੇ ਵਿੱਚ ਪਾਉਂਗਾ, ਮੈਂ ਲੋਕਾਂ ਨੂੰ ਜਾਗਰੂਕ ਕਰੂੰਗਾ। ਭਾਨੇ ਪਿੱਛੇ ਮਿੰਟ 2.5 ਲੱਖ ਦਾ ਇਕੱਠ ਹੋ ਗਿਆ ਸੀ ਪਿੰਡ ਦੇ ਵਿੱਚ, ਪਿੰਡਾਂ ਦੇ ਵਿੱਚ ਖੜੇ ਨੇ। ਅੱਜ ਬਥੇਰੇ ਫੋਨ ਆਏ, ਅੱਜ ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆਏ। ਗੱਲ ਸੁਣ ਲਓ ਝਾੜੂ ਵਾਲਿਓ, ਸਾਰੇ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦੇ ਫੋਨ ਆ ਕੇ ਕਹਿੰਦੇ ਦੱਸ ਭਾਨੇ ਕਿੱਥੇ ਜਾਮ ਕਰਨਾ, ਕਿੱਥੇ ਅਸੀਂ ਕੀ ਕਰਨਾ। ਗੱਲ ਸੁਣ ਲਓ ਧਿਆਨ ਨਾਲ, ਕਿਤੇ ਲਾਈਟਲੀ ਨਾ ਲੈ ਜਾਓ। ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ ਸੀ, ਜੱਜ ਨਾ ਛੱਡ ਦੇਣਾ ਤੜਕੇ ਨੂੰ ਪੰਜਾਬ ਬੰਦ ਕਰਦੇ। ਇਹ ਗੱਲ ਧਿਆਨ ਨਾਲ ਸੁਣ ਲਈ ਭਗਵੰਤ ਮਾਨ ਸਿਆ, ਪਹਿਲਾਂ ਵੀ ਤੇਰੀ ਧੌਣ ਦੇ ਵਿੱਚੋਂ ਕਿੱਲਾ ਕੱਢਾ ਤੇ ਹੁਣ ਵੀ ਕੱਢਾਂਗੇ, ਕਰ ਲਈ ਹੁਣ ਦਿਖਾਈ ਗ੍ਰਿਫਤਾਰ ਕਰਕੇ ਤੂੰ ਮੈਨੂੰ। ਸਾਰੇ ਅੱਜ ਕਿਸਾਨ ਯੂਨੀਅਨ ਦੇ ਪ੍ਰਧਾਨਾਂ ਦਾ ਫੋਨ ਆਇਆ, ਲਾ ਡੱਲੇਵਾਲ ਤੋਂ ਲੈ ਕੇ ਸਾਰਿਆਂ ਦਾ, ਦੱਸੋ ਅਸੀਂ ਕਿੱਥੇ ਪੰਜਾਬ ਬੰਦ ਕਰਨਾ। ਅੱਜ ਨਾ ਛੱਡਦਾ ਫਿਰ ਤੂੰ, ਅੱਜ ਤੈਨੂੰ ਮੈਂ ਦਿਖਾਉਂਦਾ ਪੰਜੀ ਦਾ ਭੌਣ ਸਾਰਾ ਕੁਝ। ਜੇ ਸੋਡੇ ਤੇ ਐਨਐਸਏ ਲਾ ਕੇ ਲੈ ਕੇ ਚੱਕ ਕੇ ਬਈ ਫੇਰ ਲਾ ਕੇ ਦਿਖਾਉਣਾ। ਮੈਂ ਕਿਹਾ ਤੂੰ ਹਵਾ ਕਿੰਨੀ ਵੀ ਚੱਕ। ਸਾਰੇ ਕਿਸਾਨ ਯੂਨੀਅਨ ਦੇ ਸਿੱਖ ਜਥੇਬੰਦੀਆਂ ਦਾ ਫੋਨ ਆਇਆ, ਸਾਰਿਆਂ ਦਾ ਫੋਨ ਆਇਆ। ਇਹ ਕਰਕੇ ਦਿਖਾਵੇ, ਇਹ ਬਣਾ ਕੀ ਫਰਦਾ ਪਿੰਡਾਂ ਦੇ ਵਿੱਚ ਵੜ ਕੇ ਦਿਖਾਵੇ। ਮੈਂ ਤੈਨੂੰ ਗੱਲ ਕਹਿਤੀ, ਸਾਰਿਆਂ ਦਾ ਜੇ ਫੋਨ ਆਇਆ। ਇਸ ਕਰਕੇ ਉਹਦੇ ਦਿਮਾਗ ਦੇ ਵਿੱਚ ਬਿਠਾ ਲਈ। ਇਦੋਂ ਬਾਅਦ ਜਿਵੇਂ ਚਰਨਜੀਤ ਚੰਨੂ ਨੂੰ ਘੇਰਾ ਸੀ ਨਾ, ਉਵੇਂ ਤੈਨੂੰ ਘੇਰੂੰਗਾ। ਆ ਜੀ ਤੂੰ ਹੁਣ, ਇਹ ਵੀ ਤੈਨੂੰ ਦਾਅਵੇ ਨਾਲ ਗੱਲ ਕਹਿਣਾ ਮੈਂ। ਤੇ ਲੋਕਾਂ ਨੂੰ ਹੁਣ ਕੀ ਕਹੋਗੇ ਬਈ ਜਿਹੜੇ ਹੁਣ ਪਹੁੰਚਣਗੇ, ਅੱਗੇ ਪਹੁੰਚਣਾ ਖੜਨਾ ਅੰਮ੍ਰਿਤਪਾਲ ਜੀ ਵਾਸਤੇ? ਹੁਣ ਉਹ ਤਾਂ ਹਾਲਤ ਪਹੁੰਚਣਗੇ ਸਾਰੇ ਲੋਕ, ਆਪੋ ਆਪਣੇ ਫਰਜ਼ ਪਛਾਣਨਗੇ ਯਾਰ, ਠੀਕ ਆ। ਤਾਂ ਰਾਤ ਦਾ ਸੁੱਤਾ ਨਹੀਂ ਹੈਗਾ, ਰਾਤ ਕਿਤੇ ਪੁਲਿਸ, ਕਿਤੇ ਪੁਲਿਸ। ਕੱਟ ਦੋ ਯਾਰ ਜੀ, ਚੱਲ ਪਿਆ ਬਈ ਲੈ
ਹਲੇ ਜੁੜੇ ਨਹੀਂ ਪਰ ਚੱਲ ਪਿਆ ਲਾਈਵ। ਸਭ ਤੋਂ ਪਹਿਲਾਂ ਤਾਂ ਜਿੱਥੇ ਵੀ ਕਿਤੇ ਮੇਰੀ ਇਹ ਪੰਜਾਬ ਦੇ ਵਿੱਚ ਆਵਾਜ਼ ਜਾਣੀ ਹੈ, ਖਾਸ ਕਰਕੇ ਨੌਜਵਾਨਾਂ ਤੱਕ ਇਹ ਮੇਰੀ ਆਵਾਜ਼ ਜਾਣੀ ਹੈ, ਦੋ ਚਾਰ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ। ਇੱਕ ਤਾਂ ਪ੍ਰਮਾਤਮਾ ਨੇ ਬਹੁਤ ਵੱਡੀ ਆ ਸੁਣੀ ਆ ਕਿ ਸਾਡਾ ਭਰਾ ਸਿੱਧੂ ਮੂਸੇਵਾਲਾ ਵਾਪਸ ਆ ਗਿਆ। ਉਸ ਦੀ ਵੀ ਚੰਗੀ ਤਰ੍ਹਾਂ ਜਿਹੜੀ ਅੱਜ ਅਸੀਂ ਖੁਸ਼ੀ ਨਹੀਂ ਮਨਾ ਸਕੇ। ਖੁਸ਼ੀ ਨਾ ਮਨਾਉਣ ਦਾ ਕਾਰਨ ਕੀ ਆ? ਕਿਉਂਕਿ ਸਰਕਾਰ ਨੇ ਅੱਜ ਸਾਰਾ ਦਿਨ ਬਿਠਾ ਕੇ ਰੱਖਿਆ ਥਾਣੇ ਦੇ ਵਿੱਚ। ਕਾਰਨ ਕੀ ਆ ਵੀਰੋ? ਕਈ ਦਿਨਾਂ ਤੋਂ ਮੈਂ ਜਿੰਨੇ ਕੁ ਜੋਗਰਾ ਮੈਂ ਆਪਣਾ ਦੇਖੋ ਕਿਤੇ ਜਿੰਨੇ ਕੁ ਮੇਰੇ ਚ ਯੋਗਦਾਨ ਆ ਮੈਂ ਪਾ ਸਕਦਾ, ਮੈਂ ਹਰ ਇੱਕ ਅੰਦੋਲਨ ਦੇ ਵਿੱਚ ਯੋਗਦਾਨ ਪਾਉਣ ਦਾ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਜਿੱਥੇ ਕਿਤੇ ਗੱਲ ਕਿਸਾਨਾਂ ਦੀ ਹੈ ਜਾਂ ਮਜ਼ਦੂਰਾਂ ਦੀ ਹੈ, ਜਿੰਨੇ ਵੀ ਜੋਗਰਾ ਮੈਂ ਉੱਥੇ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ। ਅੱਜ ਉਹ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇਗੇ, ਜੇ ਅੱਜ ਉਹਨਾਂ ਦੇ ਹਾਲਾਤ ਗੰਭੀਰ ਨੇਗੇ, ਤਾਂ ਮੈਂ ਪਿਛਲੇ ਦਿਨਾਂ ਦੇ ਵਿੱਚੋਂ ਮੈਂ ਮਾਝੇ ਦੀ ਧਰਤੀ ਤੇ ਜਿਹੜਾ ਪਿੰਡਾਂ ਦੇ ਵਿੱਚ ਬੋਲਦਾ ਫਿਰਦਾ ਸੀਗਾ ਵੀ ਆਓ ਯਾਰ ਆਪਾਂ ਉਹਨਾਂ ਨੌਜਵਾਨ ਸਾਡੇ ਭਰਾਵਾਂ ਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ। ਉਹ ਇਹਨਾਂ ਨੇ ਕੀ ਕਰਿਆ? ਇਹਨਾਂ ਨੂੰ ਜਦੋਂ ਮੈਂ ਫਿਰਦਾ ਸੀਗਾ ਪਿੰਡਾਂ ਦੇ ਵਿੱਚ, ਇਹਨਾਂ ਕੋਲੇ ਕੱਲ ਜਿਹੜਾ ਸਰਕਾਰ ਕੋਲੇ ਵੀਡੀਓ ਹੱਥ ਦੇ ਵਿੱਚ ਲੱਗ ਗਈਆਂ, ਤਾਂ ਫਿਰ ਇਹਨਾਂ ਨੇ ਉਧਰ ਮਾਝੇ ਦੇ ਉਧਰ ਪਹਿਲਾਂ ਰੇਡਾਂ ਮਾਰਨੀਆਂ ਸ਼ੁਰੂ ਕਰੀਆਂ। ਫਿਰ ਇਸ ਤੋਂ ਬਾਅਦ ਕੀ ਹੋਇਆ? ਕੱਲ ਮੈਂ ਆਖਿਆ ਯਾਰ, ਮੈਂ ਕਿਹਾ ਜਿਹੜੇ ਇੱਧਰਲੇ ਸਾਡੇ ਨੌਜਵਾਨ ਨੇ, ਖਾਸ ਕਰਕੇ ਜਿਵੇਂ ਸਾਡਾ ਨਾਲ ਜੋੜਾ ਬੈਠਾ ਇੱਧਰ ਪਾਤੜਾ ਏਰੀਆ ਦੇ ਸਾਰੇ ਨੌਜਵਾਨ ਨੇ, ਜਾਂ ਜਿਹੜੇ ਇੱਧਰ ਸਾਡੇ ਮਹਾਲੀ ਮੂਲੀ ਦੇ ਨੇ, ਇੱਧਰੋਂ ਕਾਫਲਾ ਇਕੱਠਾ ਕਰਕੇ ਲੈ ਕੇ ਜਾਣਾ ਸੀਗਾ। ਮੈਂ ਇੱਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਪਹਿਲਾਂ ਤਾਂ ਸਰਕਾਰ ਨੇ ਇੱਧਰ ਪੁਲਿਸ ਘਰੇ ਬਿਠਾਈ, ਫਿਰ ਇਸ ਤੋਂ ਬਾਅਦ ਸਵੇਰੇ ਘਰੇ ਬੈਠੀ ਰਹੀ, ਕਿਉਂਕਿ ਮੈਂ ਘਰੋਂ ਨਿਕਲ ਚੁੱਕਿਆ ਸੀ। ਮੈਨੂੰ ਪਤਾ ਸੀਗਾ ਵੀ ਆਉਣਗੇ, ਗ੍ਰਿਫਤਾਰ ਕਰਨ ਲਈ ਚੱਕਣਗੇ। ਇਸ ਤੋਂ ਬਾਅਦ ਜਿਹੜੇ ਉਧਰ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਕਿਉਂਕਿ ਇੱਧਰ ਜਦੋਂ ਨੌਜਵਾਨਾਂ ਨੂੰ ਕਹਿ ਰਿਹਾ ਸੀਗਾ, ਇਹਨਾਂ ਨੂੰ ਹੁਣ ਜਦੋਂ ਵੀ ਸਾਡਾ ਫੋਨ ਜਦੋਂ ਆਨ ਹੁੰਦਾ ਤਾਂ ਉਦੋਂ, ਕਿਉਂਕਿ ਪੁਲਿਸ ਤਾਂ ਮੈਨੂੰ ਪਤਾ ਨਹੀਂ ਸੀ ਵੀ ਆਈ ਸਾਡੇ ਤੇ ਲੱਗੀ ਖੜੀ ਹੈ, ਜਦੋਂ ਅਸੀਂ ਨੌਜਵਾਨਾਂ ਨੂੰ ਕਹਿ ਰਹੇ ਸੀਗੇ, ਜਿੰਨੇ ਵੀ ਨੌਜਵਾਨਾਂ ਨੂੰ ਮੈਂ ਕਿਹਾ ਫੋਨ ਕਰਕੇ, ਸਾਰਿਆਂ ਨੂੰ ਸਰਕਾਰ ਨੇ ਇੰਨਾ ਜ਼ਿਆਦਾ ਡਰਾਇਆ ਵੀ ਤੁਸੀਂ ਉੱਥੇ ਜਾਣਾ ਨਹੀਂ, ਤੁਹਾਡੇ ਤੇ ਆਹ ਪਰਚਾ ਕਰ ਦਾਂਗੇ, ਤੁਹਾਡੇ ਤੇ ਉਹ ਪਰਚਾ ਕਰ ਦਾਂਗੇ। ਕੋਈ ਵੀ ਨੌਜਵਾਨ ਇਸ ਟਾਈਮ ਮੈਨੂੰ ਲੱਗਦਾ ਵੀ ਇੰਨੇ ਡਰਾਏ ਪਏ ਨੇ ਕਿ ਮੋਰਚਿਆਂ ਦੇ ਵਿੱਚ ਜਾਣ ਨੂੰ ਤਿਆਰ ਹੀ ਨਹੀਂ ਹੈਗਾ। ਤੇ ਦੂਜੀ ਗੱਲ ਤੁਸੀਂ ਦੇਖੋ ਵੀ ਜਿਹੜਾ ਵੀ ਕੋਈ ਇਹਨਾਂ ਨੇ ਰਾਹ ਦੇ ਵਿੱਚੋਂ ਗ੍ਰਿਫਤਾਰ ਕਰਕੇ ਲਿਆ ਕੇ ਇੱਥੇ ਬਿਠਾ ਲਿਆ। ਮੈਂ ਪਹਿਲੀ ਗੱਲ ਇਹ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ, ਭਗਵੰਤ ਮਾਨ ਅਸੀਂ ਮਾੜਾ ਕੀ ਕਰਤਾ ਯਾਰ ਬਾਈ? ਅਸੀਂ ਕੀ ਮਾੜਾ ਕਰਤਾ ਯਾਰ ਪੰਜਾਬ ਲਈ? ਤੂੰ ਸਾਡਾ ਐਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ? ਐਡਾ ਸਾਡਾ ਤੂੰ ਦੁਸ਼ਮਣ ਕਿਉਂ ਬਣ ਗਿਆ? ਤੈਨੂੰ ਅਸੀਂ ਮੁੱਖ ਮੰਤਰੀ ਬਣਾਇਆ ਯਾਰ, ਤੈਨੂੰ ਅਸੀਂ ਵੋਟਾਂ ਪਾਈਆਂ, ਤੈਨੂੰ ਅਸੀਂ MP ਵੇਲੇ ਵੋਟਾਂ ਪਾਈਆਂ ਯਾਰ, ਤੂੰ ਐਡਾ ਵੱਡਾ ਸਾਡਾ ਦੁਸ਼ਮਣ ਕਿਉਂ ਬਣ ਗਿਆ ਬਾਈ ਯਾਰ? ਜੇਕਰ ਤੇਰੇ ਤੇ ਉੱਪਰ ਤੂੰ ਕਹਿਣਾ ਮੇਰੇ ਉੱਪਰ ਸੈਂਟਰ ਦਾ ਦਬਾਅ ਹੈ, ਫਿਰ ਕੁਰਸੀ ਛੱਡ ਦੇ ਬਾਈ। ਤੂੰ ਇਹ ਗੱਲ ਕਹਿਣਾ ਵੀ ਮੈਂ 100 ਵਾਰੀ ਮੇਰੀ ਕੁਰਸੀ ਕੁਰਬਾਨ ਆ ਪੰਜਾਬ ਲਈ, ਤੂੰ ਇੱਕ ਵਾਰੀ ਸਾਡੀ ਕੁਰਸੀ ਕੁਰਬਾਨ ਕਰਕੇ ਦਿਖਾ ਦੇ ਪੰਜਾਬ ਲਈ। ਕਿਉਂ ਸਾਡੇ ਪੰਜਾਬ ਦੇ ਤੂੰ ਨੌਜਵਾਨਾਂ ਦਾ ਬੈਰੀ ਬਣ ਗਿਆ? ਕਿਉਂ ਸਾਡੇ ਪੱਗਾਂ ਦੁਸ਼ਮਣ ਬਣ ਗਿਆ ਬਾਈ? ਕਿਉਂ ਸਾਡੇ ਤੂੰ ਸਿੱਖਾਂ ਦਾ ਦੁਸ਼ਮਣ ਬਣ ਗਿਆ ਬਾਈ? ਅਸੀਂ ਬੁਰਾ ਕੀ ਕਰਤਾ ਬਾਈ? ਇਸ ਜਿਹਦਾ ਜਵਾਬ ਦੇ ਮੈਨੂੰ ਮੁੱਖ ਮੰਤਰੀ ਸਾਹਿਬ। ਹਰ ਰੋਜ਼ ਯਾਰ ਤੂੰ ਸਾਡੇ ਘਰਾਂ 'ਚ ਪੁਲਿਸ ਭੇਜ ਦਿੰਦਾ ਯਾਰ, ਸਾਡਾ ਤੂੰ ਜਿਉਣਾ ਦੁੱਭਰ ਕਰਿਆ ਪਿਆ, ਸਾਡੇ ਉੱਪਰ ਪਰਚੇ ਪਾ ਕੇ ਤੂੰ ਅੰਦਰ ਬਿਠਾਦਾ ਯਾਰ। ਐ ਤਾਂ ਨਹੀਂ ਬਾਈ ਅਸੀਂ ਬੈਠਣ ਵਾਲੇ ਹੈਗੇ ਬਾਈ। ਸਾਨੂੰ ਐ ਕਰ, ਜਿਵੇਂ ਪਹਿਲਾਂ ਵਾਲੇ ਸਾਡੇ ਭਰਾ ਮਾਰੇ ਨੇ, ਤੂੰ ਸਾਨੂੰ ਮਾਰ ਹੀ ਦੇ। ਤੂੰ ਇੱਕ ਦਿਨ ਲਿਆ ਕੇ ਗੋਲੀਆਂ ਕਿਸੇ ਤੋਂ ਮਰਵਾ ਕੇ ਸਾਨੂੰ ਖਤਮ ਕਰ ਦੇ ਬਾਈ। ਮੁੱਖ ਮੰਤਰੀ ਸਾਹਿਬ ਸਾਨੂੰ ਖਤਮ ਹੀ ਕਰਦੇ ਯਾਰ, ਨਿਬੇੜ ਤੇ ਤੂੰ ਜੱਬ, ਤੂੰ ਹੋਰ ਆਪਦੇ ਬੱਚੇ ਜੰਮ ਲੈ, ਤੂੰ ਆਪਦੇ ਜੱਜੂ ਕਹਿੰਦਾ ਪਰਿਵਾਰਵਾਦ ਨਹੀਂ ਵਧਾਉਣਾ, ਤੂੰ ਉਹਦਾ ਪਰਿਵਾਰ ਉਹਦੇ ਜਵਾਕ ਜੰਮ ਕੇ ਉਹਨਾਂ ਨੂੰ MLA ਮੁੱਖ ਮੰਤਰੀ ਬਣਾ ਲਈ ਬਾਈ। ਅਸੀਂ ਨਹੀਂ ਬਾਈ, ਅਸੀਂ ਨਹੀਂ MLA ਮੁੱਖ ਮੰਤਰੀ ਬਣਦਾ, ਤੂੰ ਬਣ ਜਾ ਬਾਈ। ਪਰ ਸਾਡਾ ਏਡਾ ਬੜਾ ਦੁਸ਼ਮਣ ਕਿਉਂ ਬਣ ਗਿਆ ਯਾਰ ਤੂੰ ਬਾਈ? ਯਾਰ ਤੈਨੂੰ ਜਮੀ ਕਿਸੇ ਚੀਜ਼ ਦਾ ਯਾਰ ਕੋਈ ਦਿਆ ਹੀ ਨਹੀਂ ਰਹੀ ਤੇਰੇ ਅੰਦਰ ਯਾਰ। ਤੂੰ ਚੱਕਦਾ ਸਾਡੇ ਮਗਰ ਪੁਲਿਸਾਂ ਲਾ ਦੇਣਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ ਯਾਰ, ਤੂੰ ਉੱਥੇ ਬੈਠਾ ਆਰਡਰ ਜਾਰੀ ਕਰੀ ਜਾਂਦਾ ਯਾਰ। ਇਹ ਕੋਈ ਗੱਲ ਥੋੜੂ? ਅਸੀਂ ਸਾਡੇ ਪੰਜਾਬ ਦੀ ਗੱਲ ਆ, ਤੂੰ ਮੈਨੂੰ ਇੱਕ ਗੱਲ ਦਾ ਦਿਖਾ ਦੇ, ਤੂੰ MP ਬਣਨ ਤੋਂ ਪਹਿਲਾਂ ਇੱਕ ਵੀ ਕੋਈ ਪੰਜਾਬ ਦੀ ਲੜਾਈ ਲੜੀ ਹੋਵੇ? ਇੱਧਰ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰ, ਅੱਜ ਭਗਵੰਤ ਮਾਨ ਸਿਆ ਦੱਸ। ਅਸੀਂ ਜਿੱਥੇ ਵੀ ਕਿਤੇ ਸਾਡੇ ਪੰਜਾਬ ਦੀ ਗੱਲ ਆ, ਅਸੀਂ ਹਿੱਕ ਡਾ ਕੇ ਆਪਣੇ ਪੰਜਾਬ ਲਈ ਖੜਦੇ ਆ। ਤੇਰੇ ਤੋਂ ਪਹਿਲਾਂ ਸਰਕਾਰਾਂ ਨੇ ਸਾਡੇ ਤੇ ਪਰਚੇ ਪਾ ਕੇ ਤੱਕ ਗਈਆਂ, ਅਸੀਂ ਉਦੋਂ ਨਹੀਂ ਚੁੱਪ ਕਰੇ। ਤੂੰ ਜਦੋਂ ਕਹਿੰਦਾ ਹੁੰਦਾ ਸੀਗਾ ਭਗਵੰਤ ਮਾਨ ਸਿਆ, ਤੂੰ ਕਹਿੰਦਾ ਹੁੰਦਾ ਸੀਗਾ ਮੈਨੂੰ ਮੁੱਖ ਮੰਤਰੀ ਨਹੀਂ ਲਾਉਂਦੇ, ਮੈਂ ਪੰਜਾਬ ਦਾ ਭਲਾ ਕਰ ਦੂੰ, ਤਾਂ ਤੇਰੇ ਅਸੀਂ ਹੱਕ ਦੇ ਵਿੱਚ ਬੋਲਦੇ ਰਿਹਾ ਯਾਰ। ਤੂੰ ਸਾਡਾ ਐਡਾ ਬੜਾ ਦੁਸ਼ਮਣ ਬਣ ਗਿਆ ਯਾਰ, ਕਮਾਲ ਦੀ ਗੱਲ ਆ ਭਗਵੰਤ ਮਾਨ ਸਿਆ ਯਾਰ ਤੇਰੀ ਯਾਰ। ਪੰਜਾਬ ਦੇ ਲੋਕੋ, ਮੇਰੇ ਪਿੰਡਾਂ ਵਾਲੇ ਲੋਕੋ, ਹੁਣ ਤੁਹਾਨੂੰ ਬੇਨਤੀ ਕਰਦਾ, ਸਾਡੇ ਨਾਲ ਜੋ ਇਸ ਟਾਈਮ ਅਸੀਂ ਆਪਦੇ ਤਨ ਤੇ ਹੰਢਾ ਰਹੇ ਹਾਂ ਨਾ, ਉਹ ਅਸੀਂ ਜਾਣਦੇ ਆ ਜਾਂ ਸਾਨੂੰ ਪਤਾ, ਪਰ ਪਿੰਡਾਂ ਦੇ ਵਿੱਚ ਹੁਣ ਬਣ ਨਾ ਦਿਓ। ਜੇ ਪਿੰਡਾਂ ਵਾਲੇ ਤੁਹਾਡੇ ਵਿੱਚ ਅਣਖ ਹੈ, ਖੜਾ ਕੇ ਸਵਾਲ ਚਰਾਹੇ ਦੇ ਵਿੱਚ ਖੜ ਕੇ ਸਵਾਲ ਪੁੱਛਿਓ, ਬੇਸ਼ੱਕ ਕਹੋ ਮੈਂ ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰਿਆਂ ਨੂੰ ਖੜਾ ਕੇ ਸਵਾਲ ਪੁੱਛਿਓ। ਕਿਹੜਾ ਸਾਡੀ ਕਿਸਾਨੀ ਲਈ ਖੜ ਰਿਹਾ? ਕਿਹੜਾ ਸਾਡੇ ਨੌਜਵਾਨ ਦੇ ਜ਼ਿਲ੍ਹਾ ਦੇ ਵਿੱਚ ਫਸੇ ਨੇ ਉਹਨਾਂ ਲਈ ਖੜ ਰਿਹਾ? ਕੌਣ ਸਾਡੇ ਪੰਜਾਬ ਦੇ ਲਈ ਹੱਕ ਦਾ ਹਾਂ ਦਾ ਨਾਰਾ ਹੱਕ ਦੇ ਵਿੱਚ ਮਾਰ ਰਿਹਾ? ਤੁਸੀਂ ਸਾਡੇ ਦੁਸ਼ਮਣ ਬਣ ਗਏ ਯਾਰ, ਜਿੰਨੇ ਵੀ ਰਾਜਨੀਤਿਕ ਬੰਦੇ ਹੋ ਅੰਦਰ, ਤੁਸੀਂ ਸਾਰੇ ਇਕੱਠੇ ਮਿਲੇ ਹੋਏ ਹੋ, ਅੰਦਰ ਸਾਰੇ ਦਿੱਲੀ ਨਾਲ ਮਿਲੇ ਹੋਏ ਹੋ। ਤੁਸੀਂ ਸਾਨੂੰ ਮਾਰਦੇ ਤੁਲ ਗਏ ਯਾਰ, ਤੁਸੀਂ ਸਾਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲ ਦਿੰਦੇ ਯਾਰ। ਅਸੀਂ ਇੰਨੇ ਗੁਲਾਮ ਬਣਾ ਕੇ ਤੁਸੀਂ ਸਾਨੂੰ ਰੱਖਤਾ ਯਾਰ। ਅਸੀਂ ਜਾਈਏ ਕਿੱਧਰ ਨੂੰ? ਇਹਦਾ ਦੱਸ ਦਿਓ ਗੱਲ ਯਾਰ। ਜੇ ਸਾਡੇ ਖੂਨ ਦੇ ਵਿੱਚ ਹੱਕਾਂ ਲਈ ਲੜਨ ਦਾ ਜਨੂਨ ਆ, ਸਾਡੇ ਆਪਣੇ ਪੰਜਾਬ ਲਈ ਲੜਨ ਦਾ ਜਨੂਨ ਆ, ਤਾਂ ਇਹਦਾ ਮਤਲਬ ਤੁਸੀਂ ਸਾਡੇ ਐਡੇ ਬੜੇ ਦੁਸ਼ਮਣ ਹੋ ਯਾਰ।
ਉਹ ਤਾਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਪੁੱਤੋਂ, ਕਿਹੜੇ ਪੱਖੋਂ ਪੰਜਾਬ ਦੇ ਪੁੱਤੋਂ? ਜਵਾਬ ਦਿਓ ਮੈਨੂੰ, ਕਿੱਥੋਂ ਤੁਸੀਂ ਪੰਜਾਬ ਦੇ, ਕਿਹੜੇ ਪੰਜਾਬ ਦੇ ਪੁੱਤੋਂ ਤੁਸੀਂ ਦੱਸੋ ਮੈਨੂੰ। ਤੁਸੀਂ ਕਿਤੇ ਨੌਜਵਾਨ ਨੂੰ ਬਰਬਾਦ ਨਾ ਜੇਲ੍ਹਾਂ 'ਚ ਵਿੱਚ ਸੁੱਟ ਦਿੰਦੇ ਹੋ, ਪਰਚੇ ਝੂਠੇ ਤੁਸੀਂ ਪਾ ਕੇ ਕਹਿ ਦਿੰਦੇ ਹੋ। ਭਗਵੰਤ ਮਾਨ ਸਿਆ ਲਿਆ ਮੇਰੇ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰੀ, ਜੇ ਤਾਂ ਤੂੰ ਮਾਂ ਦਾ ਪੁੱਤ ਆ ਮੁੱਖ ਮੰਤਰੀ, ਤੂੰ ਕਹਿੰਦਾ ਨਾ ਮੈਂ ਝੂਠੇ ਪਰਚੇ ਨਹੀਂ ਪਾਏ। ਹਰ ਇੱਕ ਨੌਜਵਾਨ ਤੋਂ ਝੂਠੇ ਪਰਚੇ ਪਾਏ ਹੋਏ ਨੇ। ਚੈਨੀ ਚੋਰ ਤੂੰ ਸਾਨੂੰ ਬਣਾਤਾ, ਤਾਂ 10,000 ਦੀ ਫਰੌਤੀ ਵਾਲਾ ਤੂੰ ਸਾਨੂੰ ਬਣਾਤਾ, ਟਿਕਟ ਤੂੰ ਸਾਡੇ ਤੇ ਲਾਤੇ। ਯਾਰ ਤੂੰ ਕਰ ਕੀ ਰਿਹਾ ਯਾਰ? ਤੂੰ ਸਮਝ ਨਹੀਂ ਆਉਂਦੀ ਯਾਰ, ਤੂੰ ਸਾਡਾ ਐਡਾ ਵੱਡਾ ਜਿਉਣਾ ਤੂੰ ਦੁੱਬਰ ਕਰ ਛੱਡਿਆ ਯਾਰ। ਬਈ ਐਂ ਕਰ ਕਹਿਣਾ ਭਗਵੰਤ ਮਾਨ ਸਿਆ, ਤੂੰ ਅੱਜ ਮਰਵਾਉਣਾ ਅੱਜ ਮਰਵਾ ਦੇ, ਕੱਲ ਨੂੰ ਮਰਵਾਉਣਾ ਕੱਲ ਨੂੰ ਮਰਵਾ ਦੇ। ਅੱਜ ਤਾਂ ਐਵੇਂ ਜਿਕਰੂ ਮਰਦੇ ਦਮ ਤੱਕ ਜਿਹੜੀ ਇਹ ਲੜਾਈ ਲੜਦੇ ਰਵਾਂਗੇ, ਤਾਂ ਮਰਵਾ ਦੇਣਾ ਹੀ ਆ। ਤੂੰ ਐਡਾ ਵੱਡਾ ਦੁਸ਼ਮਣ ਸਾਡਾ ਬੈਰੀ ਬਣ ਗਿਆ ਯਾਰ, ਐਡਾ ਵੱਡਾ ਤੂੰ ਦੁਸ਼ਮਣ ਬੈਰੀ ਬਣ ਗਿਆ ਯਾਰ ਸਾਡਾ। ਯਾਰ ਕਮਾਲ ਦੀ ਗੱਲ ਆ ਯਾਰ। ਪੰਜਾਬ ਦੇ ਲੋਕੋ, ਪਿੰਡਾਂ ਵਾਲੇ ਲੋਕੋ ਜਿਹੜੇ ਝਾੜੂ ਦੇ ਬਣੇ ਫਿਰਦੇ ਹੋ ਤੁਸੀਂ ਬਾਈ, ਤੁਸੀਂ ਮੇਰੇ ਪਿੰਡਾਂ ਵਾਲੇ ਮੇਰੇ ਭਰਾਓ, ਮੈਂ ਸਾਰੀਆਂ ਪਾਰਟੀਆਂ ਦਾ ਪਰ ਜਿਹੜੇ ਟੱਟੂ ਬਣੇ ਫਿਰਦੇ ਨਾ, ਜਿਹੜੀਆਂ ਵੀ ਚਾਹੇ ਕਾਂਗਰਸ ਦੇ ਬਣੇ ਫਿਰਦੇ ਹੋ, ਚਾਹੇ ਬਾਦਲਾਂ ਦੇ ਬਣੇ